ਦੇ ਵੇਖਿਆ ਵੀ ਹੁਸੈਨ ਹੁਸੈਨ ਮੇਰੀ ਮਾਸੂਮਾਂ ਦੇ ਜ਼ਖਮੀ ਕੰਨਾਂ ਦਾ ਵਾਸਤਾ ਹੀ ਨਾਸਰ ਦਾ ਬਾਜ਼ੂ ਠੀਕ ਕਰਦੇ ਸ਼ਹੀਦ ਆਜ਼ਮ ਦੇ ਸਿਰ ਤੜਪੇ ਭੇਣ ਦੁਸ਼ਮਣ ਦੀ ਨਗਰੀ ਚ ਏਡੀ ਵੱਡੀ ਸਿਫਾਰਿਸ਼ ਬੀਬੀਆਂ ਦੀ ਸਿਫਾਰਿਸ਼ ਨਾ ਕਰਾਂ ਤਾਂ ਕਿਆ ਕਰਾਂ ਮੈਂ ਜੱਡਣ ਦੀ ਬੇਗੈਰਤ ਦੀ ਨਗਰੀ ਆ ਚਾਹੀਆਂ ਮੈਨੂੰ ਕਹਿ ਨਹੀਂ ਆਖਾ ਬੀਬੀ ਤੂੰ ਸੱਚੀ ਮਾਂ ਦੀ ਧੀ ਈ ਭਰੇ ਦਰਬਾਰ ਚ ਮੇਰੀ ਮਾਂ ਦੀ ਸੱਚਾਈ ਦਰਬਾਰ ਚ ਮੇਰੀ ਮਾਂ ਦੀ ਸੱਚਾਈ ਦੀ ਗਵਾਹੀ ਦਿੱਤੀ ਏ ਇਹਦਾ ਬਾਜ਼ੂ ਠੀਕ ਕਰਦੇ ਲਫ਼ਜ਼ ਕਰਦੇ ਖਤਮ ਹੋਇਆ ਨਾਸਰ ਦਾ ਬਾਜ਼ੂ ਨਾਲ ਲਾਇਆ ਨਾਸਰ ਬਾਜ਼ੂ ਨਾਲ ਬਾਜ਼ੂ ਲਾਇਆ ਬਾਜ਼ੂ ਠੀਕ ਹੋਇਆ ਦੀਵਾਰਾਂ ਨਾਲ ਟੱਕਰਾਂ ਵਜਾ ਮਰੇਂਦਾ ਹੈ ਸਰ ਖੂਨੋ ਖੂਨ ਦੀਵਾਰਾਂ ਖੂਨੋ ਖੂਨ ਬੀਬੀਆਂ ਦੀ ਨਾਸਰ ਜ਼ਿੰਦਗੀ ਨਹੀਂ ਚਾਹੀਦੀ ਦੀਵਾਰ ਨਾਲ ਟੱਕਰ ਮਾਰ ਕੇ ਦੇ ਸੈਣ ਮੈਨੂੰ ਮੌਤ ਖਿਲਾ ਦੇ ਬੀਬੀਆਂ ਦੀ ਮੌਤ ਕਿਉਂ ਮੰਗਦਾ ਦਾ ਸੈਣ ਤੂੰ ਤੇ ਸ਼ਾਮ ਸੈਣ ਤੇਰੇ ਤਾਂ 18 ਫਿਰਾਂ ਬੀਬੀਆਂ ਦੀ ਨਾਸਰ ਨਾ ਰੁਆ ਮੈਨੇ ਮੁੱਖ ਗਏ ਮਾਲ ਉਹ ਫਿਰਾਵਾਂ ਦੇ ਜਦੋਂ ਸ਼ਾਮ ਗਰੀਬ ਆਇਆ ਗਈ ਮੇਰੀ ਚਾਦਰ ਲਾਏ ਯਾ ਹੁਸੈਨ ਦਰਬਾਰੇ ਮੀਰ ਸ਼ਾਮ ਕਾ ਵੋ ਮੰਜ਼ਰ ਅਜੀਬ ਥਾ ਜ਼ੈਨਬ ਕੋ ਮਿਲ ਰਹੀ ਥੀ ਵਿਰਾਸਤ ਬਤੂਲ ਕੀ ਦੁਆ ਹੈ ਜਿਤਨੇ ਮੋਮਿਨ ਬਿਮਾਰ ਹੈ ਮੌਲਾ ਸ਼ਫਾ ਦੇ ਅਲਾਮਾ ਅਲੀ ਨਾਸਰ ਸਾਹਿਬ ਮੈਂਬਰ ਪੇ ਪਹੁੰਚ ਗਏ ਨੌ ਸਫ਼ਰ ਕੋ ਗਾਓਂ ਪੱਕੇ ਅਲਾਮਾ ਆਗਾ ਸੈਯਦ ਅਲੀ ਹੁਸੈਨ ਕੁੰਮੀ ਅਲਾਮਾ ਸੈਯਦ ਸਾਜਿਦ ਹੁਸੈਨ ਤਕਵੀ ਸਮੇਤ ਮੁਲਕ ਕੀ ਜ਼ਾਕਰ ਹੈ ਔਰ ਇੱਕ ਬਹੁਤ ਬੜੀ ਮਖਸੂਸੀ ਮਜਲਿਸ ਹੋਤੀ ਹੈ ਨੌ ਸਫ਼ਰ ਬੈਕ ਦੈਮ ਨਜ਼ਦ ਖੁੱਲਾਪੁਰ ਮੁਲਕ ਭਰ ਕੇ ਨਾਮ ਵਾਲ ਮਾਤਾ ਕੀ ਹੋਤੇ ਹੈ 22 ਸਫ਼ਰ ਕੋ ਹਸਨਪੁਰਾ ਪਿੰਡੀ ਪੱਟੀਆਂ ਮਜਲਿਸ ਹੈ ਕੁਛ ਐਲਾਨ ਰਹਿ ਗਏ 17 ਸਫ਼ਰ ਕੋ ਕੁਬਰੀਕਾ ਗਾਓਂ ਮਜਲਿਸ ਹੈ 28 ਸਫ਼ਰ ਕੋ ਵੀ ਕੁਬਰੀਕਾ ਮਜਲਿਸ ਹੈ 7 ਰਬੀ ਅਲਵਲ ਕੋ ਮਿਰਜ਼ਾ ਭੱਟੀਆਂ ਸਾਈਂ ਇਨਾਇਤ ਹੁਸੈਨ ਸਫ਼ੇ ਮਾਤਮ ਬਿਛਾਤੇ ਹੈ ਮੁਲਕ ਫਰ ਕੇ ਦਾਕਰ ਹੈ ਵਕੀਲ ਵਿਲਾਇਤ ਮੌਲਾ ਅਲੀ ਮੁਰਤਜ਼ਾ ਵਕੀਲ ਹੱਕ ਜਨਾਬ ਸੈਯਦਾ ਅਲੈਹਿ ਸਲਾਮ ਸ਼ਾਹਕਾਰ ਸੁਖਨ ਸ਼ਹਿਨ ਸ਼ਾਹ ਫਜ਼ਲ ਉਮਰ ਸਾਹਿਬ ਜਨਾਬ ਅਲਾਮਾ ਅਲੀ ਨਾਸਰ ਹੁਸੈਨੀ ਆਫ ਤਲਹਾੜਾ ਮੁਸਾਫਰ ਸ਼ਾਮ ਕੋ ਪੁਰਸਾ ਦੇਣੇ ਕੇ ਲੀਏ ਮਿੰਬਰ ਮਜ਼ਲੂਮ ਕਰਬਲਾ ਪਿਆਨੇ ਕੀ ਸਾਦਤ ਹਾਸਲ ਕਰੇਂਗੇ ਉਨਕੇ ਬਾਅਦ ਜ਼ਾਕਰ ਖਾਨ ਵਸੀਮ ਉਲ ਅੱਬਾਸ ਬਲੋਚ ਸਾਹਿਬ ਤਸ਼ਰੀਫ ਲਾਤੇ ਹੈ ਜਨਾਬ ਅਲਾਮਾ ਅਲੀ ਨਾਸਰ ਹੁਸੈਨੀ ਆਫ ਤਲਹਾੜਾ الشيطان الرجيم بسم الله الرحمن الرحيم الحمد لله رب العالمين والصلاة والسلام على اشرف الانبياء والمرسلين سيدنا ومولانا ابو القاسم محمد وآله الطيبين الطاهرين المعصومين المظلومين اما بعد فقد قال سبحانه وتعالى في كلامه المجيد بسم الله الرحمن الرحيم والذي انزل السكينة في قلوب المؤمنين ليزدادوا ايمانا مع ايمانهم صدق الله العلي العظيم صلوات بر محمد و اهل بيت میرے محترم سامعین سورہ مبارکہ فتح دی آیت مجیدہ دا پہلا حصہ میں پڑھن دا شرف حاصل کیتا ہے اللہ وحدہ لا شریک ارشاد فرما رہے ہیں هو الذي انزل السكينة في قلوب المؤمنين وہی ذات ہے جو مومنوں کے دلوں کے اندر سکون عطا کرتی ہے وہ ذات ہے جو ایمان والوں کے قلب کو سکون مہیا کرتی ہے خالق فرماتا ہے ہم کیوں ایمان والوں کے دلوں میں پہلے ایمان رکھتے ہیں پھر ایمان کے بعد انہیں سکون کیوں دیتے ہیں خالق فرماتا ہے لِیَزْدَادُوا ایمانًا مَعَ ایمَانِہِمْ تاکہ ایمان والے اپنے ایمان میں اضافہ کر لیں اللہ ایمان والوں کے دلوں کو سکون عطا کرتا ہے
تاکہ ایمان والے اپنے دلوں پر سکون حاصل کرنے کے بعد اپنے ایمان میں اضافہ کر لیں۔ میرے محترم سامعین، کسے بندے نو سکون قلب دا آ جانا یہ بہت بڑی اللہ دی نعمت ہے، اور اللہ دیاں بہت بڑیاں نعمتاں چوں سب تو بڑی نعمت ہے کسے بندے دے دل نو سکون آ جائے۔ جڑے بندے بے اولاد نے اتھے دعا کرندے نے وہ بے سکون ہوندے نے، اولاد دی دعا بھی وہ سکون واسطے کرندے۔ جڑے بندے غریب نے وہ اپنے امیر ہون دی دعا، دولت مند ہون دی دعا اس واسطے کرندے نے کہ ساڈے قرضے ادا ہو جائیں، ساڈا مکان اپنا ہو جائے۔ جڑا بے گھر ہے وہ بھی بے سکون ہے، گھر مل جائے گا تو سکون قلب حاصل ہو جائے۔ جڑا بے اولاد ہے وہ بے سکون ہے، جب اولاد مل جائے گی انہوں سکون حاصل ہو جائے گا۔ جڑا بندہ تشنا ہے، علم نہیں رکھتا، وہ علم دی دعا کرتا ہے، اگر جاہل عالم ہو جائے گا تو سکون قلب آ جائے۔ میرے محترم سامعین، سکون قلب ایک دعا کیتی جائے تو ہر دعا دے وچ آندی ہے، کہ جتنی دعاواں تسی کردے ہو سکون قلب واسطے کردے، جتنی دعاواں تسی کراندے ہو سکون قلب واسطے، اللہ سکون عطا کرتا ہے۔ یہ بندیاں نوں سکون واسطے اللہ بڑے بڑے اچھے انتظامات کیتے ہیں۔ آ جاندی آ جا، اللہ نے بڑے اچھے انتظامات کیتے ہیں بندیاں دے سکون واسطے۔ اگلی گل یہ کہ برآمدہ موجود ہے، اگر سخت گرمی ہوئے، ہن گرمی نہیں ایڈی، برآمدہ موجود ہے، بار صاحبان موجود ہے، جگہ بھی موجود ہوئے تو پھر بندہ تپے بہ رہے تو بانی کا قصور تو نہیں۔ نہیں، برآمدہ موجود ہے، صاحبان موجود ہے، اگر اس کے باوجود کوئی بندہ تپے بہ کے آخے بس بس ہو گئی ہے، بس بس ہو گئی ہے، یہ نہ چنگی مجلس کرائی ہے، نہ سانو مار ہی چھڑیا ہے، جگہ موجود ہے تو پھر باہر اگر بہ کے استعمال نہیں کرتا اس چھت نو، یہ دا مطلب ہے وہ بندہ صرف بانی نو بدنام کرنا چاہتا ہے۔ وگرنا انتظام موجود، ورنہ انتظام موجود ہے۔ میرے عزیزو، قرآن حکیم وچ ذکر موجود ہے کہ اللہ نے بندیاں دی سکون دا انتظام کیتا ہے، اگر کوئی اللہ دے بنائے سکون نو استعمال ہی نہیں کرتا، اللہ نے سکون دا انتظام کیتا ہے کہ بندیاں دے دل نو سکون آ جائے، اگر کوئی استعمال ہی نہیں کرتا تو جان بوجھ کے علیحدہ ہوتا ہے اس سکون تو جڑا اللہ نے پیدا کیتا ہے۔ یہ دا مطلب ہے وہ بدبخت توحید نو بدنام کرنا چاہتا ہے۔ مولا تمہیں جزائے خیر دے دے، میں تمہیں مثال دے طور تے دو آیتیں پڑھ دینا۔ پہلی آیت سورہ مبارکہ یونس دی ہے، خالق فرماتا ہے ہو الذی جعل لکم اللیل، وہ ذات وہ ہے جس نے تمہارے لیے رات کو پیدا کیا۔ اے رات اللہ دی ضرورت نہیں، ساری ضرورت ہے۔ اللہ فرماتا ہے ہم نے تمہارے لیے رات کو پیدا کیا، کیوں؟ لتسکنوا فیہ، تاکہ اس رات کے اندر تم سکون حاصل کر سکو۔ یہ مطلب ہے اللہ نے بندیاں دے سکون واسطے رات بنائی ہے، تو جڑا ساری رات دیواراں ٹپدا پھرے اللہ دا قصور تو نہیں نا۔ یارا اللہ نے سکون واسطے رات بنائی ہے نا، تو جڑا بچہ رات نو نیٹ لے کے پوے کھول کے، اور گوگل کھول کے جڑا ساری رات بہ رہے تو دن چڑھے تک بیٹھا رہے تو اکے نہ، اگر انہوں دنے پھر سکون نہ ملے، یہ مطلب ہے اس قسم کے بندے ہیں جڑے توحید نو بدنام کر رہے ہیں۔ اللہ نے سکون دا انتظام کیتا ہے، یہ مطلب ہے سانو ٹائم نال سونا چاہیے تو ٹائم نال جاگنا چاہیے۔ یہ بھی مجلس ہی پہ پڑھنا، میں یار قرآن پہ پڑھنا، قرآن مجلس قرآن ہی پڑھی دا نا، جتھے علی والے بیٹھے انہوں تھے قرآن نہ پڑھیا جائے تو اچھی بات نہیں، کیونکہ قرآن علی نال ہے تو علی قرآن۔ مہربانی، یہ رات کدے واسطے بنائی ہے نوجوانوں؟ سکون واسطے۔ یہ مطلب یہ سکون کرنا چاہیے، عبادت کرو، اگر عبادت کرو گے سکون چھڈ کے تو اللہ بہت راضی ہوئے گا کہ بندے نے اپنے سکون نو میری عبادت تے قربان کر دیتا۔ لیکن عبادت کرو گے تو پھر تو تھکاوٹ تو بعد نیند آئے گی، یہ مطلب ٹائم نال سونا چاہیے، ٹائم نال اٹھنا چاہیے۔ ایک گل تے واسطے کی تھی، ایک تیاں بھنوں واسطے بھی کر دیں، وہ بھی تشریف فرما رہے مجلس چاہیے۔ خالق کائنات فرماتا ہے ہو الذی خلقکم من نفس واحدہ، اللہ وہ ہے، ذات وہ ہے جس نے تمہیں ایک پیدا کیا، واحد نفس پیدا کیا، اور پھر اللہ فرماتا ہے وجعل منہا زوجہا، تو پھر تمہارے لیے اللہ نے زوجہ کو پیدا کیا۔ بندے نو ایک بنایا، پھر بندے واسطے زوجہ نو بنایا۔ حضرت حوا پہلے نہیں بنے، پہلے آدم بنے، یار پہلے انسان بنے ہیں، تے انسان واسطے پھر اس تو بعد زوجہ بنائی،
میں کہ اللہ زوجہ کیوں بنائی؟ اللہ فرمائے وہ بھی اسے واسطے لیسکن علیہا تاکہ تم اس کے ذریعے سکون حاصل کرو. یہ دا مطلب ہے ایک تے بندیاں واسطے سکون واسطے رات بنی ہے, ٹائم نال سونا چاہیے تے ٹائم نال اٹھنا چاہیے. اگلی گل تیاں بھنا واسطے وی جڑے زوجہ بن چکیاں نے انہاں واسطے بھی بڑی ضروری گل ہے, اللہ انہاں دا سہاگ سلامت رکھے. تے جڑیاں بچیاں جے زوجہ نہیں بن سکیاں, خالق کائنات عزت بتول دا صدقہ انہوں بہترین زوج عطا فرمائے, بہترین شوہر عطا فرمائے. ہوں تیاں بھنا بھی قرآن کی گل دھیان نال سن لین, یہ ساڈا کہ ایک ٹائم نال کار آئیے, ٹائم نال سنیے تو ٹائم نال اٹھیے. اگلی گل یہ کہ جڑی زوجہ کسی کی بنتی ہے اور زوجہ قرآن کے مطابق بندے کے سکون واسطے بنی ہے. تسی میرے لو ویکھو میں انہوں نے گل کرنا, انہوں نے میں صرف ہاتھ جوڑنا منہ تے رکھنا تو انہوں نے ترلا پیا کرنا کہ بھن میری ہے تسی بندیاں دے سکون واسطے بنیا ہو, بد دعاواں دین واسطے نہیں بنیا. مولا تانوں جزائے خیر دے وے بھائی, بندے دے سکون واسطے زوجہ نوں بنایا گیا. تے جڑی سارا دن بالاں نوں آکھے تیرا مرے پیو اودی آوے لاش اودا ہووے کدھرے ایکسیڈنٹ, جنوں اے ہی نہیں پتا میں جمی کیوں آ اودی بلا جانے بتول کینوں آندے نے. جزائے خیر عطا فرمائے مہربانی جی. یہ مطلب ہے سکون حاصل ہو سکتا ہے اگر بندے پہچان جان, مہربانی بندے پہچان جان اسی کیوں بنے ہیں, بندے پہچان جان اسی کیوں بنے ہیں, بندے پہچان جان قرآن پڑھن تے پہچان, قرآن پڑھیے تے رات ساڈے ہی سکون واسطے, زوجہ ساڈے سکون واسطے. ایک اور آیت مجیدہ پڑھ دینا, وہ واسطے بندے کئی تانے دیندے نے بندیاں نوں. اگر کوئی بندہ دولت دی دعا کرتا ہے کہ خالق مینوں دولت دے وے تے کوئی حرج والی گل نہیں, اونوں مذاق نہ کرنا, دولت بھی سکون دا باعث ہے. سبحان اللہ یار, دولت سکون دا باعث ہے. ایک بندہ دنیا چھڑ دیندا ہے, وہ بندہ اونوں مار دیندا ہے یا ایکسیڈنٹ ہو جاندا ہے, اودے گھر والے نوں بندہ آندا یار معافی دے دیو 10 لاکھ روپیہ لے لو, بندے سمجھدے نے پیو وے چھڑے یار آندے نے نا مرن والا مر گیا دنیا تو ٹر گیا. دیت اسلام وچ کیوں موجود ہے؟ قصاص بھی موجود ہے, دیت بھی موجود ہے. دیت دا مطلب انہوں پیسے دے دیو, جدو پیسے گھر آ جاندے نا باہر حال منن والی گل ہے, پیسے نہ ہون تے بے سکونی ہوندی ہے, پیسے آ جان تے سکون ہوندا ہے. ایک مذاق نہیں کرنا چاہیے کہ فلاں بندہ دولت دی طلب کردا, اگر وہ دولت دی طلب کردا ہے تے کرے کیونکہ سکون دا باعث ہے. وہ یار دولت سکون دا باعث ہے, جے دولت سکون دا باعث نہ ہوندی تے وزیر آباد ڈبل شاہ نوں بندے پیسے دیندے سن. مطلب ہے یہ نہ زیادہ ہو جائے. یہ مطلب ہے کہ دولت دی طلب بھی کوئی بہت عیب نہیں, کرنا چاہیے. وہ میرا خیال ہے میں قرآن پڑھ دینا چاہیے تاکہ بندے ذرا مجلس بھی ہو جائے تو بندے کانفیڈنس بھی حاصل کر لیں. خالق کائنات فرماندا لقد رضی اللہ عن المؤمنین, اللہ راضی ہو گیا اوپر ایمان والوں کے. لوگ کہتے ہیں جتھے رضی اللہ کا ذکر آتا ہے اتوں شیعہ قرآن ہی نہیں پڑھتے. اللہ دیا بندیا کیوں نہیں پڑھتے؟ علی والے بھی قرآن نہیں پڑھتے, قرآن علی نال ہے, علی قرآن نال ہے. میں پڑھ دینا, میں پڑھ دینا لقد رضی اللہ عن المؤمنین, اللہ اندر راضی ہو گیا اللہ مومنوں پر. کب؟ اس یبایعون کا تحت شجرتی, اے میرے حبیب محمد صلی اللہ علیہ وآلہ وسلم جب وہ درخت کے نیچے تیری بیعت کر رہے تھے, جب لوگ تیری بیعت کر رہے تھے درخت کے نیچے, اللہ ایمان والوں پہ راضی ہو گیا. اے بے ایمان محمد دی بیعت بھی کرے تے اللہ راضی نہیں ہوں. ایمان والے بیعت کر رہے تھے تو ان پہ اللہ راضی ہو گیا, لیکن اللہ فرماتا جب وہ بیعت کر رہے تھے نا درخت کے نیچے, بیعت رضوان دی گل کر رہے ہیں, صلح حدیبیہ, بچے 8ویں تک بھی گئے نے سکول تے وہ جانتے ہیں صلح حدیبیہ, ایتھے بیعت ہوئی. اللہ فرماتا فعلم ما فی قلوبہم, جب وہ بیعت کر رہے تھے تو اللہ نے جان لیا کہ ان کے دلوں میں کیا ہے. لوگوں کی نظر ہاتھوں پہ تھی اور اللہ کی نظر ان کے دلوں پہ تھی, اللہ نے ان کے دلوں کا حال جان لیا کہ وہ دلی طور پہ سکون میں نہیں تھے. بیعت نبی دی کر رہے سن لیکن دل چ سکون کوئی نہیں. یہ دا مطلب ہے سکون بڑی چیز ہے. اسی 1400 سال بعد پیدا ہوئے ہیں
ਤੇ ਹਵਾ ਨੂੰ ਸਲਾਮ ਦਿੰਦੇ ਹਾਂ, ਸਾਡਾ ਵੀ ਸਲਾਮ ਆਖਦੇ ਹਾਂ। ਤੁਸੀਂ ਮੇਰਾ ਜਨਾਜ਼ਾ ਮੇਰੇ ਸਾਥੀ ਲੈ ਕੇ ਲੰਘਣਾ ਮਦੀਨੇ ਦੇ ਬਾਜ਼ਾਰ ਚੋਂ, ਅਸੀਂ ਮਦੀਨੇ ਨਾਲ ਇੰਨੀ ਅਕੀਦਤ ਰੱਖਦੇ ਹਾਂ। ਵੈਸੇ ਉਹ ਕੈਸੇ ਬੰਦੇ ਸਨ ਜਿਨ੍ਹਾਂ ਦਾ ਹੱਥ ਨਬੀ ਦੇ ਹੱਥ ਨਾਲ ਮਸ ਪਿਆ ਹੁੰਦਾ ਸੀ ਤੇ ਅੰਦਰ ਫਿਰ ਵੀ ਸਕੂਨ ਕੋਈ ਨਹੀਂ। ਵੈਸੇ ਮੈਂ ਗੱਲ ਕਰ ਰਿਹਾ ਹਾਂ, ਨਬੀ ਦੇ ਹੱਥ ਨਾਲ ਮਸ ਹੋ ਰਿਹਾ, ਹੱਥ ਦਸਤੇ ਮੁਬਾਰਕ ਥੱਲੇ ਹੱਥ ਰੱਖੇ ਹੈ ਤੇ ਦਿਲ 'ਚ ਸਕੂਨ। ਅੱਛਾ ਤੁਸੀਂ ਗੱਲ ਦੱਸੋ ਜੀ, ਤੁਹਾਨੂੰ ਮਜਲਿਸ 'ਚ ਆ ਕੇ ਸਕੂਨ ਹੈ ਕਿ ਨਹੀਂ? ਮੈਂ ਸਾਹਮਣੇ ਕੁਰਾਨ ਹੈ, ਰਾਤੀ ਮੈਨੂੰ ਮੈਂ ਮਜਲਿਸ ਪੜ੍ਹਨ ਗਿਆ ਸਿਆਲਕੋਟ, ਉੱਥੇ ਇੱਕ ਬੱਚਾ ਗੁਜਰਾਤ, ਉਹ ਬੱਚਾ ਮਿਲਿਆ ਮੈਨੂੰ, ਮੈਂ ਨਮਾਜ਼ ਪੇ ਪੜ੍ਹਦਾ ਸੋ ਮੇਰੇ ਕੋਲ ਆ ਗਿਆ, ਕਹਿਣ ਲੱਗਾ ਮੇਰੇ ਵਾਲਦਾ ਵਾਸਤੇ ਦੁਆ ਕਰਿਆ ਜੀ। ਮੈਂ ਕਿਹਾ ਮੈਂ ਕਰ ਦੇਣਾ, ਇਹ ਫੌਤ ਹੋ ਗਏ ਨਾ? ਮੈਂ ਅੱਛਾ ਜੀ। ਕਹਿਣ ਲੱਗਾ ਹੁਣ ਹੀ ਹੋਏ ਨੇ ਫੌਤ, ਹੁਣ ਫੌਤ ਹੋਏ ਨੇ। ਤੇ ਮੈਂ ਦਫ਼ਨ ਕਰਨ ਤੋਂ ਬਾਅਦ ਕਬਰਸਤਾਨ 'ਚ ਘਰ ਨਹੀਂ ਗਿਆ, ਮਹਿਮਾਨ ਘਰ ਗਏ ਨੇ, ਸਾਡੇ ਮਹਿਮਾਨ ਘਰ ਗਏ ਨੇ, ਮੈਂ ਸਿੱਧਾ ਮਜਲਿਸ ਆਇਆ ਹਾਂ। ਮੈਂ ਕਿਹਾ ਕਿਉਂ? ਉਹ ਆਂਦਾ ਉੱਥੇ ਸਕੂਨ ਨਹੀਂ ਸੀ ਆਉਂ। ਮੌਲਾ ਤੁਹਾਨੂੰ ਜਜ਼ਾਏ ਖੈਰ ਦੇ। ਇਹਦਾ ਮਤਲਬ ਇਹ ਕਿ ਕੁਝ ਬੰਦੇ ਐਸੇ ਵੀ ਹੈ ਨੇ ਜਿਨ੍ਹਾਂ ਨੂੰ ਮਜਲਸੇ ਸ਼ਬੀਰ 'ਚ ਸਕੂਨ ਹਾਸਲ ਹੋ ਜਾਂਦਾ, ਇੱਥੇ ਸਿਰਫ ਨਬੀ ਅਤੇ ਨਬੀ ਦੀ ਆਲ ਦਾ ਜ਼ਿਕਰ ਹੁੰਦਾ। ਮੈਂ ਸੋਚਦਾ ਯਾਰ ਬੜੇ ਮੁਕੱਦਰ ਵਾਲੇ ਬੰਦੇ ਨੇ ਜਿਹੜੇ ਨਬੀ ਦੀ ਆਲ ਦਾ ਜ਼ਿਕਰ ਸੁਣ ਕੇ ਵੀ ਦਿਲੀ ਸਕੂਨ ਹਾਸਲ ਕਰ ਲੈਂਦੇ ਨੇ। ਵੈਸੇ ਉਹ ਕੈਸੇ ਬੰਦੇ ਸਨ ਜਿਨ੍ਹਾਂ ਦਾ ਹੱਥ ਨਬੀ ਦੇ ਹੱਥ ਨਾਲ ਪਿਆ ਲੱਗਦਾ ਸੀ ਤੇ ਫਿਰ ਵੀ ਸਕੂਨ ਕੋਈ ਨਹੀਂ ਸੀ? ਲਓ ਜੀ, ਉਹ ਅੱਲਾਹ ਫਰਮਾਉਂਦਾ ਮੈਂ ਜਾਣ ਲਿਆ ਕਿ ਤੁਹਾਡੇ ਦਿਲੋਂ ਮੈਂ ਸਕੂਨ ਨਹੀਂ। ਫਿਰ ਅੱਲਾਹ ਫਰਮਾਉਂਦਾ ਫਅਨਜ਼ਲ ਸਕੀਨਤ ਅਲੈਹਿਮ, ਫਿਰ ਅੱਲਾਹ ਨੇ ਤੁਹਾਡੇ ਉੱਪਰ ਸਕੂਨ ਨਾਜ਼ਲ ਕੀਆ। ਅੱਲਾਹ ਨੇ ਤੁਹਾਡੇ ਉੱਪਰ ਸਕੂਨ ਨਾਜ਼ਲ ਕੀ। ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ ਜੇ ਸੁਹਾਬਾ ਤੇ ਅੱਲਾਹ ਸਕੂਨ ਨਾਜ਼ਲ ਕਰੇ? ਤੁਸੀਂ ਬੈਠੇ ਤੇ ਸਹੀ ਹੋ, ਜਿਵੇਂ ਇਤਰਾਜ਼ ਹੁੰਦਾ ਵੀ ਅੱਲਾਹ ਜੀ ਨੂੰ ਸਕੂਨ ਦੇਵੇ ਦੇਵੇ, ਸਾਡਾ ਕੀ ਪਿਆ ਵਿਗੜਦਾ? ਅੱਲਾਹ ਫਰਮਾਉਂਦਾ ਹਮ ਨੇ ਉਨ ਕੇ ਦਿਲੋਂ ਕੋ ਸਕੂਨ ਬਖਸ਼ਾ। ਕੈਸੇ ਸਕੂਨ ਥਾ ਨਹੀਂ ਬਖਸ਼ਾ, ਕੈਸੇ? ਅੱਲਾਹ ਫਰਮਾਉਂਦਾ ਹੈ ਵਾ ਅਸਾ ਬਹੁਨ ਫਤਹਨ ਕਰੀਬਨ, ਹਮੇ ਉਨਕੋ ਸਵਾਬ ਦਿਆ, ਉਨਕੋ ਖੁਸ਼ਖਬਰੀ ਦੀ ਕਿ ਅਨ ਕਰੀਬ ਤੁਮੇ ਇੱਕ ਜੰਗ ਮੈਂ ਫਤਿਹ ਹੋ ਜਾਏਗੀ। ਲਿਹਾਜ਼ਾ ਦਿਲ ਨੂੰ ਸਕੂਨ ਹਾਸਲ ਕਰੋ ਕਿ ਅੱਲਾਹ ਤੁਮੇ ਫਤਿਹ ਦੇ ਦੇਗਾ। ਲੇਕਿਨ ਇਸ ਗੱਲ ਨਾਲ ਵੀ ਨਾ ਏਡਾ ਸਕੂਨ ਨਹੀਂ ਆਇਆ। ਫਿਰ ਅੱਲਾਹ ਨੇ ਦੂਜੀ ਗੱਲ ਕੀਤੀ, ਖਾਲਿਕ ਫਰਮਾਉਂਦਾ ਅੱਛਾ ਫਿਰ ਮੈਂ ਹੋਰ ਸਕੂਨ ਵਾਸਤੇ ਕਰਨਾ ਕੋਈ ਤੁਹਾਡਾ ਕਿਸੇ ਤਰੀਕੇ ਤੁਹਾਨੂੰ ਸਕੂਨ ਆ ਜਾਏ। ਕਿਵੇਂ? ਅੱਲਾਹ ਫਰਮਾਉਂਦਾ ਵਾ ਮਗਾਨੀ ਮਾ ਕਸੀਰਤਨ ਯਾ ਖੁਸੂਨਹਾ, ਵੋ ਸਿਰਫ ਫਤਿਹ ਨਹੀਂ ਹੋਗੀ, ਉਸ ਜੰਗ ਕੇ ਬਾਅਦ ਮਾਲੇ ਕਸੀਰ ਤੁਹਾਡੇ ਘਰੋਂ ਮੈਂ ਪਹੁੰਚ ਜਾ। ਬਹੁਤ ਸ਼ੁਕਰੀਆ। ਮਾਲ ਨਹੀਂ, ਮਾਲੇ ਕਸੀਰ, ਜਿਹਨੂੰ ਅੱਲਾਹ ਮਾਲੇ ਕਸੀਰ ਆਖੇ ਪਤਾ ਨਹੀਂ ਕਿੰਨਾ ਕੁ ਮਾਲ ਹੋਵੇਗਾ। ਅੱਲਾਹ ਫਰਮਾਇਆ ਤੁਹਾਡੇ ਘਰ ਭਰ ਦਿਆਂਗਾ ਉਸ ਜੰਗ ਤੋਂ ਬਾਅਦ, ਫਿਕਰ ਨਹੀਂ ਕਰਨੀ। ਅਜੇ ਵੀ ਪੂਰਾ ਸਕੂਨ ਨਹੀਂ ਆਇਆ। ਤੀਸਰੀ ਗੱਲ ਅੱਲਾਹ ਨੇ ਕੁਰਾਨ 'ਚ ਕੀਤੀ, ਖਾਲਿਕ ਕਾਇਨਾਤ ਫਰਮਾਉਂਦੇ ਨੇ ਜਬ ਹਮਨੇ ਦੇਖਾ ਨਾ ਕਿ ਅਭੀ ਕੁਛ ਸਕੂਨ ਮੇਂ ਕਮੀ ਹੈ, ਪਹਿਲੇ ਬਸ਼ਾਰਤ ਦੀ ਕਿ ਫਤਿਹ ਹੋਗੀ, ਫਿਰ ਦੱਸਿਆ ਨਿਰੀ ਫਤਿਹ ਨਹੀਂ ਹੋਵੇਗੀ, ਬਹੁਤ ਜ਼ਿਆਦਾ ਮਾਲ ਲੁੱਟਿਆ ਆਵੇਗਾ, ਤੁਹਾਡੇ ਘਰ ਭਰ ਦਿਆਂਗਾ। ਅਜੇ ਵੀ ਸਕੂਨ ਨਹੀਂ ਆਇਆ। ਅੱਲਾਹ ਫਰਮਾਉਂਦਾ ਵਾ ਆਦਾ ਕੋ ਮੁੱਲਾਹੂ, ਅੱਲਾਹ ਤੁਮਸੇ ਵਾਅਦਾ ਕਰਤਾ ਹੈ, ਅੱਲਾਹ ਤੁਮਸੇ ਵਾਅਦਾ ਕਰਤਾ ਹੈ, ਕਿਸਕਾ ਮਗਾਨੀ ਮਾ ਕਸੀਰਤਨ ਤਾ ਖੁਜ਼ੂਨਹਾ, ਕਿ ਤੁਮ ਲੈ ਲੋਗੇ ਬਹੁਤ ਸਮਾਨ, ਬਹੁਤ ਸਾਰਾ ਮਾਲ ਤੁਹਾਡੇ ਘਰਾਂ 'ਚ ਪਹੁੰਚ ਜਾਏਗਾ, ਜੰਗ ਤੋਂ ਬਾਅਦ ਇੰਨੀ ਫਤਿਹ ਹੋਵੇਗੀ, ਫਤਿਹ ਤੋਂ ਬਾਅਦ ਇੰਨਾ ਮਾਲ ਹੋਵੇਗਾ, ਕੰਮੀ ਚੌਧਰੀ ਹੋ ਜਾਣਗੇ, ਛੋਟੇ ਬੜੇ ਹੋ ਜਾਣਗੇ, ਮੰਗਣ ਵਾਲੇ ਅਮੀਰ ਹੋ ਜਾਣਗੇ, ਮੰਗਣ ਵਾਲੇ ਵੰਡਣ ਵਾਲੇ ਹੋ ਜਾਣਗੇ। ਹੁਣ ਠੀਕ ਜੇ? ਇਹਦਾ ਮਤਲਬ ਹੈ ਸਹਾਬਾ ਇਕਰਾਮ ਰਿਜ਼ਵਾਨੁਲਾਹ ਅਲੈਹਿਮ ਅਜਮਾਈਨ ਦਿਆਂ ਦਿਲਾਂ ਨੂੰ ਉਦੋਂ ਸਕੂਨ ਆਇਆ ਜਦੋਂ ਅੱਲਾਹ ਨੇ ਵਾਅਦਾ ਕਰ ਲਿਆ ਕਿ ਤੁਹਾਡੇ ਘਰਾਂ 'ਚ ਮਾਲ ਪਹੁੰਚ ਜਾਏਗਾ। ਇਹਦਾ ਮਤਲਬ ਹੈ ਮਾਲ ਨਾਲ ਸਕੂਨ ਹਾਸਲ ਕਰਨਾ ਸਹਾਬਾ ਇਕਰਾਮ ਦੀ ਸੁਨਤ ਹੈ। ਚਲੋ ਕੋਈ ਗੱਲ ਨਹੀਂ, ਤੁਹਾਨੂੰ ਨਹੀਂ ਚਾਹੀਦਾ ਮਾਲ ਤਾਂ ਕਿਸੇ ਨੂੰ ਦੇ ਛੱਡੋ। ਵੈਸੇ ਮਾਲ ਨਾਲ ਸਕੂਨ ਹਾਸਲ ਕਰਨਾ ਸਹਾਬਾ ਇਕਰਾਮ ਦੀ ਕੁਰਾਨ ਦੇ ਮੁਤਾਬਿਕ ਸੁਨਤ ਹੈ ਤੇ ਇਹ ਐਬ ਦੀ ਗੱਲ ਨਹੀਂ। ਹੁਣ ਮੈਂ ਦੱਸਣ ਲੱਗਾ ਵੀ ਬੇਸਕੂਨੀ ਕਾਹਦੀ ਸੀ। ਉਹ ਸ਼ਜਰ ਥੱਲੇ ਖਲੋ ਕੇ ਤਹਿਤ ਸ਼ਜਰਾ ਬੈਤ ਕਿਉਂ ਲਈ? ਨਬੀ ਪਾਕ ਇੱਕ ਜ਼ਿਆਰਤੀ ਕਾਫਲਾ ਲੈ ਕੇ ਗਏ ਨੇ ਮੱਕੇ, 1400 ਬੰਦਾ ਸੀ, ਜ਼ਿਆਰਤ ਕਰਨੀ ਸੀ ਕਾਬੇ ਦੀ ਤੇ ਕੁਰਬਾਨੀਆਂ ਕਰਕੇ ਵਾਪਸ ਆਉਣੇ। ਇਹ 1400 ਬੰਦਾ ਜਦੋਂ ਹੁਦੈਬੀਆ ਵਾਲੇ ਮੁਕਾਮ ਤੇ ਪਹੁੰਚਿਆ ਨਾ ਮੱਕੇ ਦੇ ਕਰੀਬ, ਉਹ ਕਾਫਰਾਂ ਨੂੰ ਪਤਾ ਲੱਗਾ ਵੀ 1400 ਬੰਦਾ ਲੈ ਕੇ ਹਜ਼ੂਰ ਆ ਰਹੇ ਨੇ। ਇਹ ਜੰਗੇ ਬਦਰ ਹੋ ਚੁੱਕੀ ਸੀ, ਉਹਦ ਹੋ ਚੁੱਕੀ ਸੀ, ਖੰਦਕ ਹੋ ਚੁੱਕੀ ਸੀ, ਲੜਾਈ ਹੋਈ ਸੀ ਬਥੇਰੀ।
ਤੇ 1400 ਬੰਦਾ ਲੈ ਕੇ ਨਬੀ ਅੱਪੜ ਗਏ। ਉਹ ਕਾਫਰਾ ਰੌਲਾ ਪਾ ਦਿੱਤਾ, ਇਹ ਲੜਨ ਪੈ ਆਉਂਦੇ ਨੇ, ਇਹਨਾਂ ਸਾਡੇ ਨਾਲ ਲੜ ਪੈਣਾ, ਇਹ ਜੰਗ ਕਰਨ ਪੈ ਆਉਂਦੇ ਨੇ। ਉਹਨਾਂ ਬੰਦੇ ਭੇਜਣੇ, ਹਜ਼ੂਰ ਨੇ ਆਖਿਆ ਕੋਈ ਬੰਦਾ ਜਾ ਕੇ ਉਹਨਾਂ ਨੂੰ ਸਮਝਾਓ ਕਿ ਅਸੀਂ ਲੜਨ ਨਹੀਂ ਪਾਉਂਦੇ, ਅਸਾਂ ਸਿਆਰ ਤੇ ਕਾਬਾ ਕਰਕੇ ਵਾਪਸ ਤੁਰ ਜਾਣਾ। ਇੱਕ ਸਿਹਾਬੀ ਨੂੰ ਹਜ਼ੂਰ ਨੇ ਆਖਿਆ ਕਿ ਤੂੰ ਚਲਾ ਜਾ, ਉਹ ਸਾਖਾ ਜੀ ਮੈਨੂੰ ਨਾ ਉੱਥੇ ਘੱਲਿਆ ਜੇ, ਐਵੇਂ ਕੋ ਹੱਥੀ ਮੇਰੀ ਪੈ ਗਿਆ ਉੱਥੇ। ਕੋਈ ਗੱਲ ਨਹੀਂ ਯਾਰ, ਦੁਸ਼ਮਣ ਦੁਸ਼ਮਣ ਹੋਵੇ ਸਾਰਾ ਪਿੰਡ ਤੇ ਬੰਦਾ ਘਬਰਾ ਹੀ ਜਾਂਦਾ, ਕੀ ਗੱਲ ਤੁਹਾਨੂੰ ਕੀ ਹੋਇਆ? ਉਹ ਯਾਰ ਉਹਨਾਂ ਆਖਿਆ ਮੱਕਿਓ ਅਸੀਂ ਨਿਕਲੇ ਹਾਂ, ਸਾਡੀ ਉੱਥੇ ਦੁਸ਼ਮਣੀ ਹੈ, ਤੇ ਮੈਨੂੰ ਮਿਹਰਬਾਨੀ ਕਰਿਆ ਜੇ, ਮੈਨੂੰ ਤੇ ਮਜ਼ਬੂਰੀ ਰੱਖੋ ਜੇ। ਉਹਨਾਂ ਆਖਿਆ ਕਿਹਨੂੰ ਕਰੀਏ? ਉਹਨਾਂ ਅੱਗੋਂ ਆਖਿਆ ਵੀ ਉਹਨਾਂ ਨੂੰ ਕਹਿ ਲਓ, ਉਹਨਾਂ ਦੀ ਰਿਸ਼ਤੇਦਾਰੀ ਉੱਥੇ ਬਥੇਰੀ, ਕੋਈ ਫੁੱਫੀ ਦੇ ਪੁੱਤਰ ਦਾ ਲਿਹਾਜ਼ ਕਰੇਗਾ, ਕੋਈ ਮਾਮੇ ਦਾ ਪੁੱਤਰ ਸਮਝ ਕੇ ਲਿਹਾਜ਼ ਕਰੇਗਾ, ਇਹ ਸਾਰਾ ਜੋ ਬਨੂ ਮਈਆ ਉੱਥੇ ਇਕੱਠਾ ਹੋਏ, ਇਹਨਾਂ ਨੂੰ ਕਰ ਲਓ। ਇਹਦਾ ਮਤਲਬ ਇਹ ਕਿ ਜਿੱਥੋਂ ਤੁਸੀਂ ਹੁਣ ਤੱਕ ਮੈਂ ਪੜ੍ਹਿਆ, ਇਸ ਮਜਮੇ ਨੂੰ ਕਮ ਸੇ ਕਮ ਪਿੰਡੀ ਪੱਟੀਆਂ ਪਤਾ ਹੈ ਕਿ ਪਹਿਲਾਂ ਕਿਹਨਾਂ ਨੂੰ ਆਖਿਆ ਸਨ ਤੇ ਫਿਰ ਕਿਹਨਾਂ ਨੂੰ ਆਖਿਆ। ਉਹਦਾ ਦੂਜਾ ਬੰਦਾ ਨਬੀ ਨੇ ਘੱਲਿਆ ਨਾ ਉੱਥੇ, ਤੀਜੀ ਸ਼ਰਾਰਤ ਇਹ ਕਿਸੇ ਕੀਤੀ, ਉਹਨਾਂ ਆਖਿਆ ਜਿਹੜਾ ਬੰਦਾ ਤੂੰ ਸਾਨੂੰ ਘੱਲਿਆ ਸੀ ਨਾ ਉਹ ਨਾ ਕਿਤੇ ਕਤਲ ਕਰ ਛੇ। ਹਜ਼ੂਰ ਲੱਗੇ ਨੇ ਬੰਦਿਆਂ ਨੂੰ ਆਖਿਆ ਵੀ ਕੁਝ ਨਹੀਂ ਹੋਇਆ, ਤੇ ਅੱਗੋਂ ਏਡੇ ਸਾਦਾ ਆਖਣ, ਨਹੀਂ ਜੀ ਅਸਾਂ ਸੁਣਿਆ। ਨਬੀ ਆਖਿਆ ਕੁਝ ਨਹੀਂ ਹੋਇਆ, ਇਹ ਨਹੀਂ ਜੀ ਅਸਾਂ ਸੁਣਿਆ ਵੀ ਉਹ ਕਤਲ ਹੋ ਗਏ ਨੇ। ਜਦੋਂ ਬੰਦੇ ਭਾਰ ਪੈ ਗਏ ਨਾ, ਅਸਾਂ ਸੁਣਿਆ ਵੀ ਉਹਨਾਂ ਨੂੰ ਕਤਲ ਕਿਸੇ ਕਰ ਦਿੱਤਾ ਹੈ। ਇਹ ਕੁਰਾਨ ਹੈ, ਅੱਲਾ ਫਰਮਾਂਦਾ ਫਿਰ ਹਮਨੇ ਹੁਕਮ ਦਿਆ ਕਿ ਇਹ ਮੇਰੇ ਹਬੀਬ ਇਹਨਾਂ ਬੰਦਿਆਂ ਨੂੰ ਦਰਖਤ ਥੱਲੇ ਇਕੱਠਿਆ ਕਰ। ਹਜ਼ੂਰ ਨੇ ਫਰਮਾਇਆ ਚਲੋ ਇੰਜ ਕਰ ਲਓ, ਅਗਰ ਸਾਡਾ ਬੰਦਾ ਭੇਜਿਆ ਬੰਦਾ ਉਹਨਾਂ ਕਤਲ ਕਰ ਦਿੱਤਾ ਹੀ ਹੋਵੇ ਤੁਹਾਡੇ ਖਿਆਲ ਦੇ ਮੁਤਾਬਿਕ, ਤੇ ਫਿਰ ਇਕੱਲਾ ਇਕੱਲਾ ਬੰਦਾ ਆ ਕੇ ਮੇਰੇ ਹੱਥ ਦੇ ਥੱਲੇ ਹੱਥ ਰੱਖ ਕੇ ਬੈਤ ਕਰੋ, ਜੇ ਲੜਾਈ ਹੋ ਪਈ ਨਸੋਗੇ ਤੇ ਨਹੀਂ ਨਾ? ਇਹਨੂੰ ਆਉਂਦੇ ਨੇ ਬੈਤ ਰਿਜ਼ਵਾਨ, ਬਹੁਤ ਸ਼ੁਕਰੀਆ, ਇਹਨੂੰ ਆਉਂਦੇ ਨੇ ਬੈਤ ਬੈਤ ਰਿਜ਼ਵਾਨ। ਉਹ ਬੰਦਾ ਵੀ ਠੀਕ ਠਾਕ ਆ ਗਿਆ, ਕੋਈ ਨੀ ਸੀ ਕਤਲ ਹੋਇਆ, ਕਾਫਿਰ ਆ ਗਿਆ, ਕਹਿਣ ਲੱਗੇ ਇੱਥੇ ਬਹਿ ਕੇ ਸਾਡੇ ਨਾਲ ਗੱਲ ਕਰੋ, ਉਹ ਬਹਿ ਗਿਆ। ਉਧਰੋਂ ਸੁਹੇਲ ਨਾਂ ਦਾ ਕਾਫਿਰ ਸੀ ਜਿਹੜਾ ਤਹਿਰੀਰ ਲਿਖਣ ਵਾਲਾ ਸੀ, ਪੜ੍ਹਿਆ ਲਿਖਿਆ ਸੀ ਉਹਨਾਂ ਚੋਂ, ਜਿਹੜਾ ਸੁਹਾਬਾ ਕਰਾਮ ਦੇ ਵੱਲੋਂ ਪੜ੍ਹਿਆ ਲਿਖਿਆ ਸੀ ਨਾ ਨਬੀ ਵੱਲੋਂ, ਉਹ ਹਜ਼ਰਤ ਅਲੀ ਇਬਨ ਅਬੀ ਤਾਲਿਬ ਸਾਹਿਬ। ਇਧਰੋਂ ਹਜ਼ਰਤ ਅਲੀ ਬਹਿ ਗਿਆ, ਉਧਰੋਂ ਉਹ ਹਜ਼ਰਤ ਅਲੀ ਪੜ੍ਹੇ ਲਿਖੇ ਬੰਦੇ ਸਨ, ਤੁਹਾਨੂੰ ਪਤਾ ਵੀ ਹਜ਼ਰਤ ਅਲੀ ਪੜ੍ਹੇ ਲਿਖੇ ਬੰਦੇ ਸਨ। ਕਈ ਬੰਦੇ ਆਉਂਦੇ ਨੇ ਸ਼ੀਆਂ ਦੇ ਸਾਕਰ, ਹਜ਼ਰਤ ਅਲੀ ਉਹਦਾ ਉਹਦਾ ਲਈ ਜਾਂਦੇ ਨੇ ਤੇ ਨਬੂਵਤ ਨੂੰ ਵੀ ਥੱਲੇ ਛੱਡ ਜਾਂਦੇ ਨੇ। ਕੁਰਾਨ ਦੀ ਕਸਮ, ਐਸੀ ਗੱਲ ਕੋਈ ਨਹੀਂ। ਆ ਜਿਹੜਾ ਸਭ ਤੋਂ ਛੋਟਾ ਬੱਚਾ ਬੈਠਾ ਨਾ, ਆਓ ਇਹਨੂੰ ਉਠਾ ਕੇ ਉੱਥੇ ਲੈ ਜਾ, ਤੈਨੂੰ ਆਖ ਇੱਕ ਵਾਰੀ ਹਜ਼ਰਤ ਅਲੀ ਨੇ ਜਮਾਤ ਕਰਾਈ ਸੀ ਬਾ ਜਮਾਤ ਨਮਾਜ਼ ਦੀ, ਤੇ ਨਬੀ ਪਾਕ ਪਿੱਛੇ ਖਲੋਤੇ ਸਨ, ਜੇ ਮੰਨ ਗਿਆ ਤੇ ਮੈਂ ਨੀਵੇਂ ਥਾਂ ਬਹਿ ਜਾਂਗਾ। ਤੇ ਸਾਡਾ ਬੱਚਾ ਮਜਲਸਾਂ ਚ ਆ ਕੇ ਬਹਿੰਦਾ ਹੈ, ਤੈਨੂੰ ਆਖੇਗਾ ਚਾਚਾ ਕੀ ਪਿਆ ਨੇ, ਹਜ਼ਰਤ ਅਲੀ ਅੱਗੇ ਖਲੋਤੇ ਸਨ ਤੇ ਨਬੀ ਪਿੱਛੇ। ਇਹ ਹਾਲਾ ਅਲੀ ਨੂੰ ਮੁਸ਼ਕਿਲ ਕੁਸ਼ਾ ਵੀ ਮੰਨਦਾ ਹੈ, ਹਾਜਤ ਰਵਾ ਵੀ ਮੰਨਦਾ ਹੈ, ਆਪਣਾ ਮੌਲਾ ਵੀ ਮੰਨਦਾ ਹੈ, ਤੇ ਯਾ ਅਲੀ ਮਦਦ ਵੀ ਆਉਂਦਾ ਹੈ, ਲੇਕਿਨ ਇਹ ਤੈਨੂੰ ਆਖੇਗਾ ਚਾਚਾ ਇੰਜ ਹੋ ਨਹੀਂ ਸਕਦਾ, ਅਲੀ ਸਾਡਾ ਇਮਾਮ ਹੈ, ਮੁਹੰਮਦ ਦਾ ਇਮਾਮ ਨਹੀਂ। ਮੌਲਾ ਤੁਹਾਨੂੰ ਜਜ਼ਾਏ ਖੈਰ ਅਤਾ ਫਰਮਾਏ, ਸਾਡੇ ਨਾਲ ਗੱਲ ਉਹ ਕਰ ਜਿਹੜੀ ਸਿੱਧੀ ਹੋਵੇ। ਨਾ ਅਸੀਂ ਨਬੀ ਪਾਕ ਨੂੰ ਘਟਾ ਸਕਦੇ ਹਾਂ ਤੇ ਨਾ ਹੈਦਰੇ ਕਰਾਰ ਨੂੰ ਵਧਾ ਸਕਦੇ ਹਾਂ, ਹਾਂ ਅਲਬੱਤਾ ਕਿਸੇ ਐਨਕ ਪੁੱਠੀ ਪਾਈ ਹੋਵੇ ਤੇ ਸਹੀ ਤਾਂ ਨਹੀਂ ਨਾ ਦਿਸਦਾ। ਮੇਰਾ ਇੱਕ ਰਿਸ਼ਤੇਦਾਰ ਸੀ, ਉਹਨੂੰ ਕੁਝ ਐਨਕ ਲੱਭ ਗਈ, ਕੋਈ 2-2.5 ਨੰਬਰ ਦੀ ਕਿਸੇ ਦੀ ਨਜ਼ਰ ਵਾਲੀ ਐਨਕ, ਉਹ ਲਾ ਕੇ ਟੋਰ ਨਾਲ ਟੁਰ ਪਿਆ, ਉਹ ਨਾਲਾ ਸੀ ਉੱਥੇ, ਉਹਨੂੰ ਲੱਗਿਆ ਇੱਥੇ ਗੰਦਾ ਨਾਲਾ, ਉਹ ਯਾਰਾ ਗੰਦਾ ਨਾਲਾ ਨਹੀਂ ਹੁੰਦਾ ਛੋਟਾ, ਉਹ ਸੀ ਉਹ ਐਨਕ ਕੋਲ ਕਿਸੇ ਦੀ ਪਾਈ, ਆਪ ਤੇ ਠੀਕ ਸੀ ਨਾ ਚੰਗਾ, ਪਰ ਤੇ ਨਜ਼ਰ ਦੀ ਐਨਕ ਪਾ ਕੇ ਕਿਸੇ ਦੀ, ਉਹਨੂੰ ਸਾਫ ਲੱਗਾ ਵੀ ਉੱਥੇ ਨਾਲਾ ਹੈ, ਇਹ ਇੱਥੇ, ਉਹ ਸੀ ਉੱਥੇ, ਉਹ ਇੱਥੋਂ ਹੀ ਟੱਪ ਗਿਆ ਵੀ ਪਾਰ ਜਾਵਾਂ। ਓਏ ਨਾਲਾ ਅਜੇ ਪਰਾਂ ਸੀ, ਉਹ ਵਾਹਵਾ ਉਰੇ ਉਹ ਟੱਪ ਗਿਆ ਤੇ ਸਿੱਧਾ ਨਾਲੇ ਦੇ ਵਿੱਚ ਜਾਣਾ ਸੀ, ਉਹ ਨਾਲੇ ਦੇ ਵਿੱਚ ਜਦੋਂ ਖਲੋਤਾ ਨਾ ਇੰਨਾ ਇੰਨਾ, ਤੇ ਫਿਰ ਐਨਕ ਲਾਈ, ਐਨਕ ਲਾ ਕੇ ਬੋਝ ਚ ਪਾਈ, ਤੇ ਔਖਾ ਸੌਖਾ ਹੋ ਕੇ ਇਕੱਲਾ ਨਾਲੇ ਚੋਂ ਬਾਹਰ ਨਿਕਲੇ, ਸਾਰੇ ਕੱਪੜੇ ਭੜੇ, ਤੇ ਅੱਗੋਂ ਕੀ ਆਉਂਦਾ ਇਹ ਲੋਕ ਤੇ ਅੰਨੇ ਹੋਏ। ਅੱਛਾ ਐਨਕ ਤੂੰ ਕਿਸੇ ਦੀ ਆਪ ਪਾਈ ਹੈ, ਡਿੱਗਾ ਵੀ ਤੂੰ ਆਪ ਹੈ ਤੇ ਨਿਕਲਿਆ ਵੀ ਆਪ ਹੈ ਤੇ ਅੰਨੇ ਲੋਕ ਹੋਏ ਨੇ, ਇਮਾਨਦਾਰੀ ਨਾਲ ਦੱਸ ਵੀ ਐਨਕ ਤੂੰ ਪੁੱਠੀ ਲਾਈ ਹੈ ਤੇ ਅੰਨੇ ਅਸੀਂ ਹੋਏ। ਮਸਲਨ ਮੈਂ ਅਰਜ਼ ਕਰ ਦੇਣਾ, ਤੂੰ ਆਪ ਕਿਤਾਬਾਂ 'ਚ ਲਿਖਿਆ ਕਿ ਹਜ਼ਰਤ ਅਲੀ ਨੇ ਸੁਲਾ ਹੁਦੈਬੀਆ ਲਿਖੀ ਹੈ, ਤੇ ਨਬੀ ਪਾਕ ਵੱਲੋਂ ਪੜ੍ਹਿਆ ਲਿਖਿਆ ਜਿਹੜਾ ਬੰਦਾ ਸੀ ਉਹ ਮੇਰਾ ਪੀਰ ਅਲੀ ਸੀ। ਭਾਈ ਯਾਰ ਇਸਲਾਮ ਵੱਲੋਂ ਪੜ੍ਹਿਆ ਲਿਖਿਆ ਬੰਦਾ ਮੇਰਾ ਪੀਰ ਅਲੀ, ਸੁਲਾ ਹੁਦੈਬੀਆ 8ਵੀਂ ਦੀ ਜਮਾਤ ਤੱਕ ਲਿਖਿਆ ਨਿਸਾਬ ਦੀਆਂ ਕਿਤਾਬਾਂ 'ਚ ਕਿ ਸੁਲਾ ਨਾਮਾ ਹਜ਼ਰਤ ਅਲੀ ਲਿਖਿਆ। ਹਜ਼ਰਤ ਅਲੀ ਪੜ੍ਹੇ ਲਿਖੇ ਸਨ, ਪੜ੍ਹੇ ਲਿਖੇ ਸਨ ਅੱਲਾ ਦੇ ਬੰਦੇ, ਤੇ ਪਹਿਲਾਂ ਤੂੰ ਦੱਸ ਹਾਂ ਵੀ ਮੁਹੰਮਦ ਨੂੰ ਅਨਪੜ੍ਹ ਤੂੰ ਅਨ ਹੈ ਤੇ ਪੁੱਠੇ ਅਸੀਂ ਹੋਏ ਕਿ ਤੂੰ
ਉਹ ਤੇਰੀ ਐਣਕ ਪੁੱਠੀ ਹੋਈ ਹੈ ਨਾ, ਅੱਲਾ ਦੇ ਬੰਦੇ ਆਨੇ ਅਸੀਂ ਤਾਂ ਨਹੀਂ ਨਾ। ਮੈਂ ਇੱਕ ਬੰਦੇ ਨੂੰ ਪੁੱਛਿਆ ਹਜ਼ਰਤ ਅਲੀ ਪੜ੍ਹੇ ਲਿਖੇ ਸਨ? ਅਸੀਂ ਪੜ੍ਹੇ ਲਿਖੇ ਸਨ। ਮੈਂ ਨਬੀ ਪਾਕ? ਅਸੀਂ ਉਹ ਨਹੀਂ। ਤੇ ਮੈਂ ਕਿਹਾ ਹਜ਼ਰਤ ਅਲੀ ਕਿੱਥੋਂ ਪੜ੍ਹ ਗਏ ਸਨ? ਇੰਨੇ ਸਾਦਾ ਬੰਦੇ ਨਾਲ ਸਾਡਾ ਵਾਹ ਪੈ ਗਿਆ। ਤੇ ਅੱਗੋਂ ਕੀ ਫਰਮਾਉਂਦੇ ਨੇ? ਕਹਿਣ ਲੱਗੇ ਵੇਖਾ ਤੁਸੀਂ ਪੁੱਠੀਆਂ ਗੱਲਾਂ ਕਰਦੇ ਹੋ, ਹਜ਼ਰਤ ਅਲੀ ਨੂੰ ਕਿਧਰੋਂ ਪੜ੍ਹਨ ਦੀ ਕੀ ਲੋੜ ਸੀ? ਉਹਨਾਂ ਹਜ਼ੂਰ ਦੀ ਜ਼ੁਬਾਨ ਨਹੀਂ ਸੀ ਚੂਸੀ। ਵਾਹ ਭਾਈ ਵਾਹ, ਜਿਹੜਾ ਜ਼ੁਬਾਨ ਚੂਸ ਗਿਆ ਉਹ ਪੜ੍ਹ ਲਿਖ ਗਿਆ, ਤੇ ਜਿਹਦੀ ਆਪਣੀ ਜ਼ੁਬਾਨ ਹੈ। ਹਜ਼ਰਤ ਅਲੀ ਉੱਥੇ ਬੈਠੇ ਸੁਲਾ ਲਿਖਦੇ ਸਨ, ਹਜ਼ੂਰ ਨੇ ਕਾਫਰਾਂ ਨੂੰ ਬਹਿ ਕੇ ਤੇ ਜਿਹੜੀ ਗੱਲ ਕੀਤੀ ਹੈ ਉੱਥੋਂ ਫਿਰ ਉਹ ਦਿਲ 'ਚ ਜਿਹੜਾ ਅੱਲਾ ਫਰਮਾਉਂਦਾ ਨਾ ਤੁਹਾਡੇ ਦਿਲ ਟੁੱਟੇ ਸਨ, ਤੁਹਾਡੇ ਦਿਲ 'ਚ ਪਰੇਸ਼ਾਨੀ ਸੀ ਜਿੱਥੇ ਮੈਂ ਸਕੂਨ ਦਿੱਤਾ, ਉਹ ਬੇਸਕੂਨੀ ਕਾਹਦੀ ਸੀ? ਕਾਫਰ ਆਖਣ ਗਏ ਇੱਥੇ ਬਹਿ ਜਾਓ, ਬਹਿ ਗਏ। ਉਹਨਾਂ ਆਖਿਆ ਜੀ ਤੁਸੀਂ ਲੜਨ ਆਇਓ? ਹਜ਼ੂਰ ਨੇ ਆਖਿਆ ਨਹੀਂ। ਇੱਕ ਵਿੱਚੋਂ ਆਉਂਦਾ ਨਹੀਂ ਤੁਸੀਂ ਲੜਨ ਆਇਓ। ਨਬੀ ਆਖਿਆ ਸੀ ਨਹੀਂ ਲੜਨਾ ਹੈ, ਤਾਂ ਕਹਿੰਦਾ ਨਹੀਂ ਤੁਸੀਂ ਲੜਨਾ। ਫਿਰ ਲੋਕ ਕਹਿੰਦੇ ਨੇ ਸ਼ੀਆ ਪੁੱਠੀਆਂ ਗੱਲਾਂ ਕਰਦੇ, ਪੁੱਠੀਆਂ ਸੀ ਕੋਈ ਨਹੀਂ ਕਰਦੇ। ਜਿਹੜਾ ਸੱਚੇ ਨੂੰ ਆਖੇ ਨਾ ਨਹੀਂ, ਉਹ ਹੀ ਕਾਫਿਰ ਹੁੰਦਾ। ਤੁਸੀਂ ਕਹੋ ਬਹੁਤ ਸ਼ੁਕਰੀਆ ਕਿਬਲਾ, ਬਹੁਤ ਮਿਹਰਬਾਨੀ, ਬੜੇ ਲਿਖੇ ਨੌਜਵਾਨ ਬੈਠੇ ਹੋ। ਸੱਚਾ ਗੱਲ ਕਰੇ ਤੇ ਜਿਹੜਾ ਅੱਗੋਂ ਆਖੇ ਨਹੀਂ, ਹੋਰ ਕਾਫਿਰ ਕਿਹਨੂੰ ਆਉਂਦੇ? ਸੱਚੇ ਨੇ ਆਖਿਆ ਸੀ ਨਹੀਂ ਲੜਨਾ ਹੈ, ਅੱਗੋਂ ਨਹੀਂ ਜੀ। ਹਜ਼ੂਰ ਨੇ ਆਖਿਆ ਬਹਿ ਕੇ ਗੱਲ ਸੁਣੋ, ਮੈਂ ਸਾਦਿਕ ਹਾਂ, ਮੈਂ ਪਹਿਲਾਂ ਲੜਨੀ ਹੈ। ਕਹਿਣ ਲੱਗੇ ਚਲੋ ਫਿਰ ਜੇ ਨਹੀਂ ਨਾ ਲੜਨਾ ਹੈ ਤੇ ਐਤਕਾਂ ਵਾਪਸ ਤੁਰ ਜਾਓ, ਅਗਲੇ ਸਾਲ ਆ ਜਾਏ। ਮੱਕੇ ਦੇ ਮੁੰਡ ਅਪੜੇ ਨੇ ਬੰਦੇ, ਪਿੰਡੀ ਪੱਟੀਆਂ ਤੋਂ ਕਾਫਲਾ ਟੁਰਿਆ ਹੋਵੇ ਤੇ ਬਰੀ ਇਮਾਮ ਜਾਂਦਾ ਹੋਵੇ, ਖੋਤਿਆਂ ਤੇ ਬਹਿ ਕੇ, ਖੱਚਰਾਂ ਤੇ ਬਹਿ ਕੇ, ਘੋੜਿਆਂ ਤੇ ਬਹਿ ਕੇ, ਊਂਟਾਂ ਤੇ ਬਹਿ ਕੇ ਤੇ ਬਰੀ ਇਮਾਮ ਜਾਂਦਾ ਹੋਵੇ ਤੇ ਰਵਾਤ ਜਾ ਕੇ ਅੱਗੋਂ ਬੰਦੇ ਆਖਣ ਐਤਕਾਂ ਵਾਪਸ ਤੁਰ ਜਾਓ ਤੇ ਅਗਲੇ ਸਾਲ ਆ ਜਾ ਜੇ, ਪਤਾ ਉਹਨਾਂ ਨੂੰ ਹੁੰਦਾ ਜਿਹੜੇ ਸਵਾਰੀ ਕਰਨ ਗਏ ਹੋ। ਹੁਣ ਵੇਖੋ ਨਾ ਕੋਲ ਬੈਠੇ ਨੇ ਸਿਆਬਾ ਕਰਾਮ ਤੇ ਉਹ ਕੀ ਆਉਂਦੇ ਨੇ? ਉਹ ਆਉਂਦੇ ਨੇ ਐਤਕਾਂ ਵਾਪਸ ਤੁਰ ਜਾਣਾ ਤੇ ਅਗਲੇ ਸਾਲ ਆ ਕੇ ਕਰ ਲਿਆ ਜੋ ਅਸੀਂ ਕੀ ਪਾਉਂਦੇ। ਨਬੀ ਆਖਿਆ ਠੀਕ ਹੈ, ਮੌਲਾ ਅਲੀ ਆਖਿਆ ਬਿਲਕੁਲ ਠੀਕ। ਇਹ ਨਬੀ ਆਖਿਆ ਠੀਕ ਹੈ, ਹਜ਼ਰਤ ਅਲੀ ਆਖਿਆ ਬਿਲਕੁਲ ਠੀਕ। ਉਹਨੇ ਲਿਖ ਲਿਆ, ਉਹਨਾਂ ਆਖਿਆ ਹੋਰ ਕੋਈ ਗੱਲ ਕਰੋ ਤਾਂ ਕਰੋ। ਇੰਨੇ 'ਚ ਸਿਆਬਾ ਕਰਾਮ ਵਿਚਾਰੇ ਪਰੇਸ਼ਾਨ ਹੋ ਗਏ ਸਨ ਕਿ ਇੰਨਾ ਪੈਂਦਾ ਕਰਕੇ ਆਏ ਹਾਂ ਤੇ ਕੀ ਹੋ ਗਿਆ ਹੁਣ? ਫਿਰ ਨਬੀ ਪਾਕ ਕੀ ਪਕੜ? ਤੇ ਜੇ ਨਬੀ ਪਾਕ ਹੀ ਆਖਿਆ ਠੀਕ ਹੈ ਤਾਂ ਹਜ਼ਰਤ ਅਲੀ ਆਂਦੇ ਨੇ ਬਿਲਕੁਲ ਠੀਕ। ਇਹ ਦੋਵੇਂ ਭਰਾ ਸਾਡੇ ਨਾਲ ਕੀ ਪਕੜ? ਪਹਿਲੀ ਪਰੇਸ਼ਾਨੀ। ਉੱਤੋਂ ਨਾ ਆਖਿਆ ਭਈ ਅਗਲੇ ਸਾਲ ਆਉਣਾ ਜੇ ਹਥਿਆਰ ਲੈ ਕੇ ਨਹੀਂ ਆਉਣਾ, ਤੇ ਜੇ ਹਥਿਆਰ ਲਿਆਉਣੇ ਜੇ ਤੇ ਥੈਲਿਆਂ 'ਚ ਪਾ ਕੇ ਲਿਆਉਣੇ, ਤੇ ਸਿੱਧਾ ਕਾਬੇ ਆਉਣਾ ਜੇ ਇੱਧਰ ਉੱਧਰ ਨਹੀਂ ਫਿਰਨਾ ਤੇ ਵਾਪਸ ਤੁਰ ਜਾਣਾ। ਨਬੀ ਆਖਿਆ ਠੀਕ ਹੈ, ਮੌਲਾ ਅਲੀ ਆਖਿਆ ਬਿਲਕੁਲ ਠੀਕ। ਅੱਗੋਂ ਤੁਸਾਂ ਵੀ ਪਰੇਸ਼ਾਨ ਹੋ ਜਾਣਾ। ਉਹਨਾਂ ਆਖਿਆ ਇਸ ਦੌਰਾਨ 'ਚ 10 ਸਾਲ ਦਾ ਮੁਆਹਦਾ ਹੈ, ਜੇ ਕੋਈ ਸਾਡਾ ਬੰਦਾ ਤੁਹਾਡੇ ਤੁਰ ਗਿਆ ਮਦੀਨੇ, ਤੁਸਾਂ ਉੱਦਣ ਹੀ ਵਾਪਸ ਕਰਨਾ ਜੀ। ਉਹ ਜੇ ਕੋਈ ਭੁੱਲਿਆ ਚੁੱਕਿਆ ਮੱਕੇ, ਉਹ ਮਦੀਨੇ ਬੰਦਾ ਟੁਰ ਗਿਆ ਤੇ ਵਾਪਸ ਕਰਨਾ ਜੀ। ਨਬੀ ਆਖਿਆ ਠੀਕ ਹੈ, ਕਰ ਦਿਆਂਗੇ। ਹਜ਼ਰਤ ਅਲੀ ਲਿਖਿਆ ਬਿਲਕੁਲ ਠੀਕ ਹੈ। ਅੱਛਾ ਅਗਲੀ ਗੱਲ, ਜੇ ਕੋਈ ਤੁਹਾਡਾ ਆ ਗਿਆ ਮੱਕੇ, ਅਸਾਂ ਨਹੀਂ ਜੇ ਦੇਣਾ। ਕਿਸੇ ਨੂੰ ਸੁਲਾ ਉਦਾ ਬਹਿ ਜੀ, ਸ਼ਰਤਾਂ ਯਾਦ ਨੇ? ਕਿਸੇ ਪੁਰਾਣੇ ਜ਼ਮਾਨੇ 'ਚ ਵੀ 8ਵੀਂ ਤੱਕ ਪੜ੍ਹਿਆ ਤੇ ਬੋਲੋ ਮੇਰੇ ਨਾਲ ਜਿਹੜੇ ਨੌਜਵਾਨ ਬੈਠੇ। ਬਹੁਤ ਸ਼ੁਕਰੀਆ ਕਿਬਲਾ, ਪੜ੍ਹੇ ਲਿਖੇ ਬੰਦੇ ਬੈਠੇ ਨੇ। ਉਹ ਨੌਜਵਾਨ ਨੂੰ ਸ਼ਰਤਾਂ ਹਨ ਕਿ ਨਹੀਂ? ਉਹ ਜਿਹੜਾ ਇਸਲਾਮੀਆ 'ਚੋਂ ਫੇਲ ਹੋ ਗਿਆ ਉਹਦਾ ਮੈਂ ਕੀ ਕਰਾਂ? ਕਮ ਸੇ ਕਮ ਸੁਲਾ ਉਦਾ ਬਈ, ਇਹ ਸ਼ਰਤਾਂ ਦੀ ਸ਼ਰਤ ਐਸੀ ਨਾ ਬੱਚਿਆ ਕਿ ਸਾਡਾ ਬੰਦਾ ਕੋਈ ਤੁਹਾਡੇ ਲਿਆ ਤੁਸਾਂ ਵਾਪਸ ਕਰਨਾ, ਤੇ ਤੁਹਾਡਾ ਕੋਈ ਆਇਆ ਨਾ ਮੁਸਲਮਾਨ ਮੱਕੇ, ਅਸਾਂ ਦੇਣਾ ਹੀ ਨਹੀਂ। ਨਬੀ ਆਖਿਆ ਠੀਕ ਹੈ, ਤੁਹਾਡਾ ਆ ਗਿਆ ਤੇ ਅਸੀਂ ਵਾਪਸ ਕਰ ਦਿਆਂਗੇ, ਸਾਡਾ ਟੁਰ ਗਿਆ ਤੇ ਕੋਈ ਰੱਖਿਆ ਜੇ। ਨਬੀ ਆਖਿਆ ਠੀਕ ਹੈ ਤੇ ਮੌਲਾ ਅਲੀ ਲਿਖਿਆ ਬਿਲਕੁਲ ਠੀਕ ਹੈ। ਹੁਣ ਅੰਦਾਜ਼ਾ ਲਾਓ ਵੀ ਕੀ ਹਾਲ ਹੋ ਗਿਆ ਹੋਵੇਗਾ ਵੀ ਇੱਥੇ ਸ਼ਾਹ ਮਹਿਮੂਦ ਕੁਰੇਸ਼ੀ ਸਾਹਿਬ ਤੇ ਉਹਦੀ ਸੁਰਾਜ ਕੀ ਨਾਂ ਉਹਦਾ ਵਜ਼ੀਰ ਖਾਰਜਾ ਉਹਨਾਂ ਦੀ ਹਿੰਦੁਸਤਾਨ ਦੀ, ਉਹ ਦੋਵੇਂ ਬਹਿ ਕੇ ਸੁਲਾ ਕਿਤੇ ਲਿਖਦੇ ਹੋਣ ਤੇ ਮੁਆਹਦਾ ਹੁੰਦਾ ਹੋਵੇ ਤੇ ਅਸੀਂ ਹੋਈਏ ਕੋਲ ਸਾਰੇ ਆ ਪਿੰਡੀ ਪੱਟੀਆਂ ਦਾ ਸਾਰਾ ਮਜਮਾ, ਤੇ ਸ਼ਾਹ ਮਹਿਮੂਦ ਕੁਰੇਸ਼ੀ ਸਾਹਿਬ ਆਖਣ ਲਓ ਜੀ ਠੀਕ ਹੈ, ਮੁੱਕ ਗਈ ਗੱਲ। ਉਹ ਆਖੇ ਕਿਵੇਂ ਮੁੱਕਦੀ ਹੈ? ਉਸੋਂ ਦੀ ਵਜ਼ੀਰ ਖਾਰਜਾ ਆਖੇ ਵੀ ਜੇ ਕੋਈ ਬੰਦਾ ਬਾਰਡਰ ਕ੍ਰਾਸ ਕਰਕੇ ਸਾਡਾ ਪਾਕਿਸਤਾਨ ਟੁੱਟ ਗਿਆ ਤੁਸਾਂ ਵਾਪਸ ਕਰਨਾ ਹੈ, ਤੇ ਜੇ ਕੋਈ ਤੁਹਾਡਾ ਆ ਗਿਆ ਤਾਂ ਹਾਂ ਨਹੀਂ ਦੇਣਾ। ਤੇ ਸ਼ਾਹ ਮਹਿਮੂਦ ਆਖੇ ਹਾਂ ਠੀਕ ਹੈ। ਮਿਸਾਲ ਮੈਂ ਦੇਣਾ ਪਿਆ, ਸ਼ਾਹ ਮਹਿਮੂਦ ਕੁਰੇਸ਼ੀ ਸਾਹਿਬ ਆਖਣ ਬਿਲਕੁਲ ਠੀਕ ਹੈ, ਤੁਹਾਡਾ ਕੋਈ ਹਿੰਦੂ ਇੱਧਰ ਆ ਗਿਆ, ਸਿੱਖ ਆ ਗਿਆ ਤੇ ਅਸੀਂ ਉਸੇ ਵੇਲੇ ਵਾਪਸ ਕਰ ਛੱਡਾਂਗੇ, ਸਾਡਾ ਕੋਈ ਇੱਥੋਂ ਮੂਮਿਨ ਮੁਸਲਮਾਨ ਉੱਧਰ ਗਿਆ ਦਿਆ ਜਾਈ ਨਾ, ਕੋਈ ਰੱਖਿਆ ਜੇ। ਹੁਣ ਜਿੰਨੇ ਅਸੀਂ ਬੈਠੇ ਹਾਂ ਅਸਾਂ ਸ਼ਾਹ ਮਹਿਮੂਦ ਨੂੰ ਕਿਵੇਂ ਵੇਖਣਾ? ਬਸ ਸੋਚੋ ਸੋਚੋ, ਸਿਰਫ ਸੋਚ ਲੈ, ਜਦੋਂ ਮੰਨ ਗਿਆ ਸ਼ਾਹ ਮਹਿਮੂਦ ਪਰ ਠੀਕ ਹੈ ਤੁਹਾਡਾ ਹਿੰਦੂ ਆਇਆ ਤੇ ਵਾਪਸ ਕਰ ਛੱਡਾਂਗੇ,
ਸਾਡਾ ਮੁਸਲਮਾਨ ਗਿਆ ਤੇ ਕੋਲ ਹੀ ਰੱਖਿਆ ਜੇ ਸੋਚ ਲਿਆ ਜੇ ਅਸਾਂ ਸ਼ਾਹ ਮਹਿਮੂਦ ਨੂੰ ਕਿਵੇਂ ਵੇਖਣਾ ਹਾਂ ਐਵੇਂ ਸਹਾਬਾ ਨਬੀ ਅਲ ਵੇਂਦੇ ਸਨ ਮੌਲਾ ਤੁਹਾਨੂੰ ਜਜ਼ਾਏ ਖੈਰ ਦੇਵੇ ਮੈਂ ਮਿਸਾਲ ਦੇ ਕੇ ਮੈਂ ਗੱਲ ਵਾਜ਼ੇ ਕਰ ਦਿੱਤੀ ਪਰੇਸ਼ਾਨ ਹੋ ਕੇ ਬਹਿੰਦੇ ਸਨ ਔਰ ਅਗਰ ਤੁਸੀਂ ਆਖੋ ਤੇ ਮੈਂ ਇੱਕ ਸ਼ਬੀਰ ਅਹਿਮਦ ਉਸਮਾਨੀ ਸਾਹਿਬ ਦਾ ਇੱਕ ਜੁਮਲਾ ਵੀ ਪੜ੍ਹ ਦੇਣਾ ਸ਼ਬੀਰ ਅਹਿਮਦ ਉਸਮਾਨੀ ਦਿਓਬੰਦੀ ਨੇ ਲਿਖਿਆ ਉਹ ਫਰਮਾਉਂਦੇ ਨੇ ਕਿ ਯਹਾਂ ਕਫਾਰ ਸੇ ਚੰਦ ਬਾਤੋਂ ਕਾ ਮੁਆਹਿਦਾ ਹੁਆ ਜਿਸੇ ਸਹਾਬਾ ਕੀ ਅਕਸਰੀਅਤ ਨਾਪਸੰਦ ਕਰਤੀ ਥੀ ਇਸ ਮੁਆਹਿਦੇ ਕੋ ਸਹਾਬਾ ਕੀ ਅਕਸਰੀਅਤ ਸਮਝ ਯਾ ਐਸ ਮੌਲਾ ਮੌਲਾ ਤੁਹਾਨੂੰ ਜਜ਼ਾ ਰਹੀ ਸੀ ਤੇ ਯਾ ਇਮਾਮਤ ਸਮਝ ਰਹੀ ਸੀ ਖੁਦਾ ਦੀ ਕਸਮ ਮਿਜ਼ਾਜ ਨਬੂਵਤ ਔਰ ਮਿਜ਼ਾਜ ਇਮਾਮਤ ਏਕ ਹੈ ਨਬੂਵਤ ਲਿਖਾ ਰਹੀ ਥੀ ਇਮਾਮਤ ਲਿਖ ਰਹੀ ਥੀ ਬਾਕੀ ਤਾਂ ਸਾਰਿਆਂ ਬੰਦੇ ਨੂੰ ਸਮਝ ਨਹੀਂ ਆਈ ਕਿ ਸੁਲਾ ਕਿਵੇਂ ਪਈ ਹੁੰਦੀ ਹੈ ਕੁਰਾਨ ਦਾ ਵਾਸਤਾ ਹੀ ਜਦੋਂ ਮਿਜ਼ਾਜ ਨਾ ਰਲਦੇ ਹੋਣ ਤੇ ਯਾਰੀ ਨਹੀਂ ਹੋ ਸਕਦੀ ਮੌਲਾ ਤੁਹਾਨੂੰ ਜਜ਼ਾ ਖੈਰ ਅਤਾ ਫਰਮਾ ਓਏ ਮਿਜ਼ਾਜ ਮਿਲਦੇ ਨੇ ਤੇ ਯਾਰੀ ਹੁੰਦੀ ਸਹਾਬਾ ਇੰਨੇ ਪਰੇਸ਼ਾਨ ਇੰਨੇ ਪਰੇਸ਼ ਬਹੁਤ ਸ਼ੁਕਰੀਆ ਕਿ ਮੈਂ ਤੁਹਾਨੂੰ ਕੀ ਦੱਸਾਂ ਇੰਨੇ ਪਰੇਸ਼ਾਨ ਇੰਨੇ ਪਰੇਸ਼ਾਨ ਮੈਂ ਤੁਹਾਨੂੰ ਉਹਦੀ ਇੱਕ ਕਾਸੀ ਦੱਸਣਾ ਨਬੀ ਪਾਕ ਨੇ ਸੁਲਾ ਲਿਖ ਦਿੱਤੀ ਉਹਨਾਂ ਕਿਹਾ ਸੁਲਾ ਹੋ ਗਈ ਕੰਮ ਮੁੱਕਾ ਹਜ਼ੂਰ ਨੇ ਫਰਮਾਇਆ ਉਹ ਤਾਂ ਟੁਰ ਗਿਆ ਹਜ਼ੂਰ ਨੇ ਫਰਮਾਇਆ ਹਜ਼ਰਾਤ ਸਾਰੇ ਸਵਾਬਾਂ 'ਚ ਬਹਿੰਦੇ ਹਜ਼ੂਰ ਨੇ ਫਰਮਾਇਆ ਉਹਦੀਆਂ ਕੁਰਬਾਨੀਆਂ ਲਿਆਂਦੀਆਂ ਸਨ ਤਾਂ ਜਾ ਕੇ ਕਰਨੀਆਂ ਸਨ ਨਾ ਉੱਥੇ ਕਾਬੇ ਉਹ ਜ਼ਿਆਰਤ ਤੋਂ ਬਾਅਦ ਉਮਰੇ ਤੋਂ ਬਾਅਦ ਕੁਰਬਾਨੀਆਂ ਕਰਨੀਆਂ ਸਨ ਆਪ ਨੇ ਫਰਮਾਇਆ ਸਮਝੋ ਉਮਰਾ ਹੋ ਗਿਆ ਸਮਝੋ ਉਮਰਾ ਹੋ ਗਈ ਕੁਰਬਾਨੀਆਂ ਕਰ ਦੇ ਸਮਝਿਆ ਕਿਹੜਾ ਭਾਈ ਅੱਲਾ ਦੇ ਬੰਦੇ ਮੈਂ ਇੱਥੇ ਪੜ੍ਹਨ ਦੀ ਖਲੋਤਾ ਅਤੇ ਅਤਾ ਹੁਸੈਨ ਸਾਹਿਬ ਤੋਂ ਬਾਅਦ ਉੱਠ ਕੇ ਬਾਨੀਆਂ ਮਜਲਿਸ ਆਉਂਦਾ ਲਓ ਜੀ ਸਮਝੋ ਮਜਲਿਸ ਹੋ ਗਈ ਮੌਲਵੀ ਜਾ ਸਮਝੋ ਮੌਲੀ ਨਸਰ ਪੜ੍ਹ ਕੇ ਸਮਝੇ ਕਿਹੜਾ ਹਜ਼ੂਰ ਨੇ ਫਰਮਾਇਆ ਸਮਝੋ ਉਮਰਾ ਹੋ ਗਿਆ ਵੈਸੇ ਜਦੋਂ ਨਬੀ ਆਖੇ ਨਾ ਹੋ ਗਿਆ ਤਾਂ ਸਮਝੋ ਨਾ ਹੋਏ ਹੋਏ ਮੌਲਾ ਤੁਹਾਨੂੰ ਜਜ਼ਾ ਦੇ ਨਬੀ ਆਖਿਆ ਸਮਝੋ ਉਮਰਾ ਹੋ ਗਿਆ ਤੇ ਕੁਰਬਾਨੀਆਂ ਕਰ ਦਿਓ ਕਦੀ ਤੁਸੀਂ ਮਜ਼ਾ ਲਿਆ ਨਾ ਮੇਰੇ ਨੂੰ ਵੇਖ ਕੇ ਤੇ ਫਿਰ ਆਉਣਾ ਯਕੀਨ ਕਰੋ ਸਾਹਮਣੇ ਮੇਰੇ ਕੁਰਾਨ ਮੈਂ ਇੰਜੇ ਹੀ ਪੜ੍ਹਿਆ ਤੁਸੀਂ ਵੀ ਪੜ੍ਹ ਸਕਦੇ ਹੋ ਜਾ ਕੇ ਕਿਤਾਬਾਂ ਚੋਂ ਹਜ਼ੂਰ ਨੇ ਆਖਿਆ ਕੁਰਬਾਨੀਆਂ ਕਰ ਦਿਓ ਤੇ ਬੰਦੇ ਖਲੋਰ ਹੈ ਇੰਨਾ ਹੀ ਕਾਫੀ ਹੈ ਮੇਰਾ ਖਿਆਲ ਹਜ਼ੂਰ ਨੇ ਆਖਿਆ ਕੁਰਬਾਨੀਆਂ ਕਰ ਦਿਓ ਸਮਝੋ ਉਮਰਾ ਹੋ ਗਿਆ ਤੇ ਬੰਦੇ ਖਲੋ ਰਹੇ ਕੋਈ ਨਾ ਕਰਨ ਹਜ਼ੂਰ ਆਪਣੇ ਖੈਮੇ ਚਲੇ ਗਏ ਹਜ਼ਰਤ ਉਮੇ ਸਲਮਾ ਨਾਲ ਸਨ ਇਹ ਸੁਲਾ ਉਦੈਬੀਆ 'ਚ ਹਜ਼ੂਰ ਜਦ ਅੰਦਰ ਗਿਆ ਤੇ ਹਜ਼ਰਤ ਨੇ ਉੱਠ ਕੇ ਇਸਤਕਬਾਲ ਕੀਤਾ ਤੇ ਬੀਬੀ ਕਹਿਣ ਲੱਗੀ ਹਜ਼ਰਤ ਉਮੇ ਸਲਮਾ ਉਮਰ ਮੋਮੇ ਨੇ ਕਿ ਯਾਰ ਰਸੂਲਾ ਕੀ ਗੱਲ ਫਰਮਾਇਆ ਉਮੇ ਸਲਮਾ ਮੈਂ ਮੁਆਹਿਦਾ ਕਰ ਲਿਆ ਉਹਦੇ ਨਾਲ ਮੁਆਹਿਦਾ ਹੋ ਗਿਆ 10 ਸਾਲ ਦਾ ਇਹਦੇ 'ਚ ਇਸਲਾਮ ਦਾ ਫਾਇਦਾ ਹੈ ਤੋ ਮੈਂ ਆਖਿਆ ਸਮਝੋ ਉਮਰਾ ਹੋ ਗਿਆ ਤੇ ਕੁਰਬਾਨੀਆਂ ਕਰ ਦਿਓ ਤੇ ਅੱਗੋ ਬੰਦੇ ਖਲੋ ਰਹੇ ਨੇ ਅੱਗੋ ਕੁਰਬਾਨੀਆਂ ਕਰਦੇ ਤੇ ਨਹੀਂ ਹਜ਼ਰਤ ਉਮੇ ਸਲਮਾ ਨੇ ਕਿਹਾ ਛੱਡੋ ਤੁਸੀਂ ਆਪਣੇ ਊਂਟ ਨੂੰ ਨਹਿਰ ਕਰਕੇ ਕੁਰਬਾਨ ਕਰੋ ਨਾ ਜਿਹੜਾ ਤੁਹਾਡੇ ਵੱਲੋਂ ਵੇਖ ਕੇ ਕਰ ਲਏਗਾ ਉਹ ਮੁਸਲਮਾਨ ਹੋਵੇਗਾ ਮਾਮਲਾ ਖਤਮ ਕਰੋ ਹਜ਼ੂਰ ਨੇ ਕਿਬਲਾ ਊਂਟ ਆਪਣਾ ਨਹਿਰ ਕੀਤਾ ਤੋ ਵੇਖਾ ਵੇਖੀ ਸਾਰਿਆਂ ਮੁਸਲਮਾਨਾਂ ਕੁਰਬਾਨੀਆਂ ਦਿੱਤੀਆਂ ਇਹ ਟੁੱਠੇ ਖੁੱਸੇ ਜਦੋਂ ਵਾਪਸ ਤੁਰੇ ਨੇ ਨਾ ਅੱਲਾਹ ਫਰਮਾਉਂਦਾ ਹਮਨੇ ਤੁਹਾਡੇ ਦਿਲੋਂ ਕੇ ਹਾਲ ਕੋ ਜਾਣ ਲਿਆ ਕਿ ਤੁਸੀਂ ਉੱਕਾ ਟੁੱਟ ਖੁੱਸ ਗਏ ਹੋ ਹਾਲਾਂਕਿ ਯਕੀਨ ਕਰੋ ਇਸ ਦੂਰ ਰਸ ਨਤਾਇਜ ਇਸ ਸੁਲਾ ਦੇ ਏਡੇ ਅੱਛੇ ਨਿਕਲੇ ਅੱਲਾਹ ਨੂੰ ਫਤਿਹ ਮੁਬੀਨ ਆਖੇ ਇਸ ਸੁਲਾ ਨੂੰ ਫਤਿਹ ਮੁਬੀਨ ਆਖੇ ਹਾਂ ਬਾਅਦ ਜਾ ਕੇ ਕਿਧਰੇ ਪੁੱਛਿਆ ਸੁਹਾਬਾ ਨੇ ਯਾਰ ਸੁਲਾ ਸਾਡਾ ਟੁੱਟ ਗਿਆ ਤੇ ਉਹ ਦੇਣੀ ਨਾ ਉਹਨਾਂ ਦਾ ਆਇਆ ਸੀ ਵਾਪਸ ਕਰੀਏ ਐ ਤੇਰੀ ਜੁੱਤੀ ਤੋਂ ਜਹਾਨ ਸਾਰੇ ਦਾ ਇਲਮ ਵਾਰ ਦੇਵਾਂ ਨਬੀ ਨੇ ਫਰਮਾਇਆ ਤੁਹਾਡਾ ਕੀ ਖਿਆਲ ਹੈ ਮੈਂ ਗਲਤ ਫੈਸਲੇ ਕਰਨਾ ਉਹਨੇ ਕਿਹਾ ਯਾਰ ਸੁਲਾ ਸਮਝ ਨਹੀਂ ਨਾ ਆਈ ਸਮਝ ਨਹੀਂ ਆਈ ਹਜ਼ੂਰ ਨੇ ਫਰਮਾਇਆ ਜਿਹੜਾ ਉਹਨਾਂ ਦਾ ਇੱਥੇ ਆਏਗਾ ਉਹ ਇੱਥੇ ਆ ਕੇ ਸ਼ਰਾਰਤਾਂ ਹੀ ਕਰੇਗਾ ਨਾ ਅਸੀਂ ਵਾਕਦਕ ਵਾਪਸ ਹੀ ਘਰ ਛੱਡਣੇ ਆ ਉਹ ਇੱਥੇ ਬੈਠੇ ਆ ਉਸ ਚੰਗੀ ਗੱਲ ਕਰਨੀ ਹੈ ਉਸ ਕਾਫਰ ਨੇ ਜਿੱਥੇ ਬਹਿਣਾ ਭੈੜੀ ਗੱਲ ਕਰਨੀ ਹੈ ਜਿੱਥੇ ਬਹਿਣਾ ਨਵੇਂ ਨਵੇਂ ਮੁਸਲਮਾਨ ਨੇ ਐਵੇਂ ਖਰਾਬ ਕਰੇਗਾ ਉਹ ਮਗਰ ਦਫਾ ਹੋਵੇ ਨਾ ਆਪਣੇ ਘਰ ਹੀ ਤੇ ਜਿਹੜਾ ਸਾਡਾ ਜਾਏਗਾ ਜਿਹਦੇ ਕੋਲ ਪਵੇਗਾ ਤੌਹੀਦ ਦਾ ਦਰਸ ਦੇਵੇ ਸਦਕੇ ਜਾਵਾਂ ਮੌਲਾ ਤੁਹਾਨੂੰ ਜਜ਼ਾਏ ਖੈਰ ਦੇ ਜਿਹਦੇ ਕੋਲ ਪਵੇਗਾ ਰਿਸਾਲਤ ਦਾ ਦਰਸ ਦੇਵੇਗਾ ਸਾਡਾ ਮੁਬੱਲਗ ਬਣ ਜਾਏਗਾ
ہر ہر شرط ٹھیک سی لیکن لوگوں نو سمجھ نہیں آئی. اللہ نے لوگوں نو سمجھان واسطے تے سکون قلب دین واسطے اللہ نے فرمایا مغانم کثیرتن. ایک جنگ ہوے گی اس تو بعد تہاڈا گھر مال نال بھر کتے گا. جویں ہی اللہ نے وعدہ کیتا نا کہ تہاڈے گھر بھر دیاں گا مال نال. حرام ہے کسے نو چیتا رہیا ہوے کہ ساڈا بندہ گیا تے انہاں نہیں دینا. کیا بات ہے تہاڈے سنن دی, ساڈا بندہ گیا تے انہاں نہیں دینا, کسے نو چیتا ہی نہیں رہ گیا. اس گل تو بعد صرف نبی نو بندے پوچھتے سن, صحابہ کرام رضوان اللہ علیہم اجمعین صرف نبی نو پوچھتے سن, یا رسول اللہ وہ جنگ کدوں ہونی؟ تہاڈے سنن تو صدقے ہاں, میں ذمہ داری نال پڑھتا جی سر اٹھانا میرے نال, وہ جنگ کدوں ہونی ہے؟ حضرات ایک ضروری اعلان سنیے, جس جنگ تو بعد غریب امیر ہو گئے, چھوٹے بڑے ہو گئے, کمی چودھری ہو گئے, اس جنگ دا نام خیبر ہے. مولا تانوں جزائے خیر دے, اس جنگ دا نام خیبر ہے. 6 ہجری لو جی. اچھا جی یہ گل دسو بھی تسی تے بڑے راضی ہو گئے ہو خیبر تے. وہ یار میں خیبر آخیا تو تسا نعرہ بھی لاتا, نعرہ حیدری. یہ مطلب ہے چنگا ٹائم نہ لایا نے, کیونکہ ممکن ہی نہیں ذہن چ خیبر آوے تے حیدر نہ. یہ تے ہو ہی نہیں نہ سکدا کہ کسے بندے تے ذہن چ خیبر آوے تے حیدر. اس جنگ چ میرے مولا نے فرمایا سی میری ماں نے میرا نام حیدر رکھا ہے. یہ مطلب ہے تہانوں دلی سکون ملیا اس خیبر دی وجہ تو. صحابہ نو بھی ملیا سی, ملیا سی نہیں نہیں ملیا ہے. جدو انہوں پتا لگا کہ خیبر تو بعد فتح ہون تو بعد مالے غنیمت آئے گا تو انہوں دلی سکون ملے نا, انہوں نے دلی سکون ملے ہے تو مسکینہ نو بھی ملے ہے. صحابہ تے ورگے تے سی ہو نہیں نہ سکتے جی. انہیں نبی نال نمازاں پڑھیاں, نبی دی زیارت کیتی, نبی نال رل کے روزے رکھے, نبی نال رل کے حج کیتے. وہ وڈے لوگ نے, اسی مسکین لوگ ہاں. انج پنڈی پٹیاں دے عظیم مجمع وچ اللہ دی بارگاہ وچ اے ہاتھ جوڑ کے قرآن سامنے کھول کے برکت واسطے اللہ نال گل کرن لگا, تہاں صرف سننی ہے, سننی ہے تے سن کے پھر میرے نال عقیدہ رلا لینا ہے جے میں گل صحیح کیتی تے. اللہ مہربانی کرنی ہے. اس خیبر دی فتح تے وہ بھی راضی ہوئے سن, اس خیبر دی فتح تے آ بندے بھی راضی ہوئے نے پنڈی پٹیاں دے گرد و نواح دے بندے نے نعرہ بھی لایا, رولا بھی پایا. یہ مطلب راضی اسی بھی بڑے ہاں اس خیبر دی فتح تے, راضی صحابہ بھی بڑے سن خیبر دی فتح تے. اجر انہاں نوں بھی توں دینا ہے, اجر سانوں بھی توں دینا ہے. انج توں عادل ہے پھر ویکھ لئیں اسی راضی ہوئے ہاں, سکون سانوں بڑا ملیا ہے, لیکن ساڈے دلاں وچ مال غنیمت کوئی نہیں. باہر والے بندے بھی تائید فرمان, جنیا بندے نعرہ حیدری لایا وہ اسلام دی فتح تے راضی نے, سانو خیبر دی زمین پہ آؤ. اے زمیندار انو زیادہ سمجھن گے, خیر ہوئے تہاڈی. غیر زمیندار ہور زیادہ سمجھن گے. غیر زمیندار انو آدھن جی نہ زمین نہ ہوئے کاشتکاری واسطے. صحابہ کرام دے نام خیبر تو بعد زمینہ لگیاں. انفارمیشن اضافہ کر لیں نوجوان بچے, خیبر دی فتح تو بعد کوئی یہودی خیبر دا اپنی زمینہ تے ذاتی طور تے قابض نہیں سی رہا, وہ صحابہ دے نام لگ گئی سن. جنہیں یہودی ادو بعد خیبر رہے نے وہ عد تے مزارے بن کے رہے. انہیں کیا سانو موسم دا پتہ ہے, کھجوراں لان دا پتہ ہے, تساں ایک بیجیاں کدی نہیں, اسی جاننے ہاں کہڑے دور چ لانیاں نے کہڑے دور چ رکھنیاں نے کتھے سنبھالنیاں نے, کچیاں کدوں ہوندیاں تے پکیاں کدوں ہوندیاں نے. اد اد تے اسی کام کرنے ہاں, تہاڈے مزارے بن کے زمینہ صحابہ دے نال لگ گئیاں سن, تاں آکھیا کمی چودھری ہوئے سن. ساڈے ہاں کمی انہوں آدھن جی زمین کوئی نہ ہوئے. مال زیور تے اے جڑا جی جواہر تے اے ٹوماں تے اے سونا تے چاندی تے لال تے اے چادراں گرم بڑیاں جی چربی بڑی جی اتھے سٹاک انہاں کیتی سی, بڑا لٹ کے اندر پایا سن. وہ بڑا جا جنوں اللہ مالک کثیر رکھے انہوں گنن دی لوڑ تے کوئی نہیں نا, گھر بھر کتے نہیں لوگاں دے. پھر انج ہوئی ہے جی خیبر دی فتح, حضرت علی علیہ السلام دے ہتھ نال ہی ہوئی.
بولو نا نبی آ کے کل آلامی دیا گا جی ہاتھ فتح ہوئے گی پھر وہ کلا خیبر چی یہودی آمر مر گیا انتر مر گیا یاسر مر گیا مرحب مر گیا تے فدق والے یہودی آپ ہی مر گئے سارے پنڈ دے قریب ایک پنڈ سلو گئے اتنے ایک بندوق پہ چودھری صاف کرتا سی اتنے سائی بیٹھا سی کام شام کرنے والا وہ کارتوس نکل کے انہوں بچ گیا وہ عیسائی آتا ہاں ہلو میں مر گیا وہ بندوق سٹ کے آتا تو کہتا مر گیا میں ہی مر گیا تو میرے تو جو قتل پہ گیا میں ان کتنے باہر آنے ایک کلا خیبر دے یہودی نہیں مرے وہ تو حضرت علی دے ہتھوں مر گئے نے نا تے فدق والے آپ ہی مر گئے سر اٹھاؤ جی فدق دی بہت بڑی جاگیر سی جڑی رسول اللہ دے نال لگی ہے فدق دے یہودیاں نو پتہ لگا مرحب بھی مر گیا مر گیا عامر مر گیا یاسر مر گیا وہ نبی کو آ کے ایک وفد ملیا انہاں کہ پہلی کھجور تو لے کے آخری کھجور تک سواں میلاں چ جاگیر ہے اے ساری محمد تیرے نال آنے ہاں علی نو لے کے ساڈے ال نہ آئی مولا تانوں جزائے خیر دے بہت شکریہ اے حیدر نو ذوالفقار دے کے ساڈے ال نہ ہونا اللہ فرماندا ہے اے مسلمانوں او جف تم علیہ من خیلم ولا رکابن وہ زمین جس پر تم نے گھوڑے نہیں دوڑائے وہ زمین جس پر تم نے اونٹ حسد کے جاواں بھائی بہت شکریہ نہیں دوڑائے سورہ مبارکہ حشر ٹھائیاں پارا اس میں تمہارا حصہ نہیں تمہارا حصہ ہے مال غنیمت میں مال فدق میں نہیں کیونکہ اس پہ تم نے گھوڑے نہیں دوڑائے اونٹ نہیں دوڑائے او کیویں ملے ولکن اللہ یسلط رسلہ علی من یشاء وہ تو اللہ نے ان کے دلوں پر محمد کا روب ڈال دیا تھا صدقہ جاواں صدقہ جاواں لوگوں دے دلوں تے اللہ نے روب پا دیتا فدق دے یہودیاں نے زمین آپ دیتی کدا روب پہ اللہ دا اللہ تو بعد اللہ دے میرے لوگ کہا جائے اللہ دے رسول دا روب پہ گیا انہیں زمینیں خود دیتی ہیں اور اللہ فرما دا صرف رسول دی جتھے مرضی رسول دے وے بیٹی نو دے وے بیٹی تقسیم کرے کسے دا وچ حصہ نہیں اے روب کدا پہ ہے اللہ دا یہودی دے ذہن تے رسول دا اے اکی دن روب پہ آسی بائی دن صدقے انتالی دن کنوے دن چالی دن وہ جڑا اللہ دا روب پہ ہے اللہ لڑیا سی بولو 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 ہاں بہت شکریہ کہ حضرت علی لڑے نے نبی پاک نے تلوار لے کے حملہ کیتا ہے نہیں کون لڑے نے حضرت علی روب کدا پیا اللہ تے رسول دا پھر فضیلت میں بھی فضیلت نہیں پڑھ سکنا آواز تے میری اینی کوئی نہیں اونج فضیلت تے میں بھی پڑھنے لگا نا حضرات صرف ابو طالب کے بیٹے کو علی نہیں کہتے اللہ اور محمد کے روب کو علی کہتے صدقے جاواں مولا تانوں جزائے خیر دے نہیں ہور انداز بناواں ہور انداز بناواں لڑے کون نے مہربانی مہربانی لڑے کون نے حضرت علی لڑے کون نے حضرت علی روب کدا پیا اللہ دا تے اللہ دے رسول دا حضرات دوسرا اعلان سنیے لا الہ الا اللہ اور محمد الرسول اللہ کے روب کو کہتے ہیں علی اور ولی مہربانی بہت شکریہ خیبر دا مال کراں چ پہنچ گیا تے سکون آیا کہ نہیں بھائی گھر گھر سکون آیا کہ نہیں آیا اور ماما بھنا بس میں جملہ آخیا سی کہ اللہ نے رات تو بعد سکون کینو بنایا وہ یار سوجا نو سکون بنایا نا لو پھر مجلس مکمل ہو گئی میری طرف قبول کرنا میرے عزیزو سارے مدینے چ مال و دولت دے ذریعے سکون وانڈ کے جدو علی کار آئے نے تے علی دے سکون نے استقبال کیتا مولا تانوں جزائے خیر دے جدو سارے مدینے نو سکون وانڈ کے مولا کار آئے نے تے میرے مولا علی دے سکون نے استقبال کیتا
ਬੀਬੀ ਉੱਠ ਕੇ ਸਾਹਮਣੇ ਖੜੇ ਹੋਏ, ਅਲੀ ਅਲੈਹਿਸ ਸਲਾਮ ਦਾ ਪਹਿਲਾ ਕਦਮ ਅੰਦਰ ਆਇਆ। ਭੈਣਾਂ ਮੇਰੀਆਂ, ਧੀਆਂ ਮੇਰੀਆਂ, ਸ਼ੌਹਰ ਕੋ ਦੇਖ ਕਰ ਇਸਤਕਬਾਲ ਮੇ ਮੁਸਕੁਰਾ ਦੇਣਾ ਬਤੂਲ ਕੀ ਸੁਨਤ ਹੈ। ਮੌਲਾ ਤੁਹਾਨੂੰ ਜਜ਼ਾ ਦੇਵੇ, ਸ਼ੌਹਰ ਆਵੇ ਉਹਨੂੰ ਵੇਖ ਕੇ ਮੁਸਕੁਰਾਣਾ ਸੈਯਦਾ ਦੀ ਸੁਨਤ। ਪਤਾ ਨਹੀਂ ਕਾਇਨਾਤ ਕਿਵੇਂ ਫੁੱਲ ਝੜੀ ਬਣ ਗਈ ਹੋਵੇਗੀ ਜਦੋਂ ਜ਼ਹਰਾ ਮੁਸਕੁਰਾਏ ਨੇ। ਹੈਦਰ ਨੇ ਅੰਦਰ ਕਦਮ ਰੱਖਿਆ, ਮੇਰੇ ਮੌਲਾ ਤਲਵਾਰ ਦੀਵਾਰ ਨਾਲ ਰੱਖੀ, ਯਹੂਦੀਆਂ ਦੇ ਖੂਨ ਦੀ ਭਿੱਜੀ, ਅੱਗੇ ਐਨ ਜਾਏ ਨੇ, ਉੱਥੇ ਬਤੂਲ। ਫਰਮਾਦ ਨੇ ਯਾ ਅਲੀ ਆਜ ਮਦੀਨੇ ਮੇ ਸ਼ੋਰ ਕੈਸਾ ਹੈ। ਮੌਲਾ ਅਲੀ ਫਰਮਾਦ ਨੇ, ਜ਼ਹਰਾ ਆਜ ਸੇ ਪਹਿਲੇ ਸ਼ੋਰ ਹੋਤਾ ਥਾ ਬੇਸਕੂਨੀ ਕੀ ਵਜ੍ਹਾ ਸੇ, ਔਰ ਆਜ ਮਦੀਨੇ ਮੇ ਸ਼ੋਰ ਹੋ ਰਹਾ ਹੈ ਸਕੂਨ ਕੀ ਵਜ੍ਹਾ ਸੇ। ਸਕੂਨ ਮਿਲ ਗਿਆ ਹੈ, ਘਰ ਘਰ ਇਤਨਾ ਮਾਲ ਪਹੁੰਚ ਗਿਆ। ਹਜ਼ਰਤ ਅਲੀ ਨੇ ਕੀ ਫਰਮਾਇਆ, ਤੇਰੇ ਜ਼ਰਫ ਤੋਂ ਸਦਕੇ। ਇਹ ਵੀ ਕਹਿ ਸਕਦੇ ਸਨ ਮੈਂ ਮਰਹਬ ਨੂੰ ਮਰੋੜ ਛੜਿਆ, ਇਹ ਵੀ ਕਹਿ ਸਕਦੇ ਆਮਰ ਨੂੰ ਮਾਰ ਦਿੱਤਾ, ਯਾਸਰ ਨੂੰ ਮਾਰ ਦਿੱਤਾ, ਮੈਂ ਦਰਵਾਜ਼ਾ ਪੁੱਟ ਕੇ ਉਹਦੀ ਢਾਲ ਬਣਾਈ ਹੈ। ਆਏ ਹਾਏ ਤੇਰੀ ਕਸਰ ਨਫਸੀ ਆਖਾਂ, ਤੇਰਾ ਇਲਮ ਆਖਾਂ, ਤੇਰੀ ਗੁਫਤਗੂ ਆਖਾਂ, ਤੂੰ ਹੈ ਸਾਹਿਬ ਨਹਿਜੁਲ ਬਲਾਗਾ। ਕੋਈ ਆਪਣੀ ਬਹਾਦਰੀ ਦੀ ਗੱਲ ਨਹੀਂ ਦੱਸੀ। ਫਰਮਾਇਆ ਯਾ ਅਲੀ ਹੁਆ ਕਿਆ ਹੈ, ਫਰਮਾਇਆ ਅੱਲਾਹ ਕਾ ਵਾਦਾ ਪੂਰਾ ਹੋ ਗਿਆ। ਸਦਕੇ ਜਾਵਾਂ, ਮੌਲਾ ਤੁਹਾਨੂੰ ਜਜ਼ਾ ਦੇਵੇ। ਹਾਏ ਆਪਣੇ ਪੀਰ ਤੇ ਮਾਣ ਕਰੋ ਯਾਰ, ਫਖਰ ਕਰੋ ਐਸੇ ਇਮਾਮ ਤੇ, ਸ਼ੀਆ ਫਖਰ ਕਰੇ ਐਸੇ ਇਮਾਮ ਤੇ।